प्लस टीवी देख रहे सारे दर्शकों का बहुत बहुत स्वागत। मेरे यानी कि गुरदेव धालीवाल वालों सारे नूं प्यार भरी सत श्री अकाल। दोस्तों जिवें कि तुसीं जानदे हो असीं हर बार एक नवा एपीसोड लैके आउंदे हां ते उस एपीसोड दे विच एक खास शख्सियत नूं तुहाडे रूबरू करदे हां। सो अज मैं जिन्हां नूं तुहाडे रूबरू कर रहा उन्हां दा नाम किसे जाण पहचान दा मोहताज नहीं। बहुत सारियां फिल्मां दे विच जिहड़े लोग फिल्मां नूं प्यार करदे ने, फिल्मां देखदे ने जां थिएटर नूं प्यार करदे ने, उन्हां लई इस शख्सियत दा नाम नवां नहीं होगा। अज साढ़े नाल ने मैडम संगीता गुप्ता होनी। सो उन्हां नाल करांगे खुल्लियां गल्लां बातां, जाणांगे उन्हां दी जिंदगी बारे ते नाल ही तमाम जो थिएटर दा सफर आ, फिल्मी सफर आ, उस दे बारे गल्लबात करांगे। पहला मैडम दा कर लिए स्वागत। सत श्री अकाल मैडम, स्वागत जी। सत श्री अकाल जी। सत श्री अकाल। ठीक ठाक हो मैम? बहुत वधिया, फर्स्ट क्लास। पहला मेरा पहला सवाल कि मैडम कोल इन्नी एनर्जी कित्थों आउंदी आ? कम तों। वाह जी वाह। जदों तुसीं लगातार कम करदे हो और कम बारे सोचदे हो और तुहाडी तुहाडे जीवन च तुहाडा मकसद कम करना हुंदा है तां अपने आप तुहानूं एनर्जी दे दा इक सोर्स बना के रखदा है। तुहाडे अंदर गति गतिशीलता बनी रहिंदी है। तुसीं सोचदे हो पहलां आ करना, हुण आ करना। तुसीं हर रोज़ प्लैन बनांदे हो, उस प्लैन नूं पूरा करन दी कोशिश करदे हो। 10 कम सोचे हुंदे ने, 10 चीज़ां सोचियां हुंदी, जे 9 वी हो जांदी तां लगदा अचीवमेंट है। जिहड़ी 10वीं रह जांदी उहनूं अगले दिन फिर अगले दिन ते छड्ड दईदा ते फिर अगले दिन उहनूं पूरा करन दी कोशिश करीदी। जी जी। बड़ा लंबा सफर है ना, लगभग देखिए 30 साल तां हो ही गए है ना? कह सकदे 30 साल दा समां हो गया जिहदे विच तुसीं बहुत सारा थिएटर कीता है ना, फिर अपनी अकैडमी बनाई, फिर फिल्मां दा सफर वी नालों नाल जारी रहा। अच्छा जी, शुरुआती दिनां दी गल करिए, जिवें तुहाडे नाम पिछे लगदा संगीता गुप्ता, गुप्तियां दी कुड़ी है ना? हाँ जी। ते किवें हिम्मत करी वी बस मैं इधर ही जाणा है ना? अलग इहो जिहियां फैमिलियां कहिंदियां वी नहीं नहीं आपां तुसीं पढ़ो लिखो ते वधिया जी जॉब करो, कोट पेंटाई वाली ते आराम नाल तुसीं जी है ना। मेरे खानदान विच्चों कोई वी नहीं है इस लाइन च। हाँ जी। मतलब किसी ने सोचा वी नहीं सी, मैं वी नहीं सोचिया सी। अच्छा। बचपन तो ही वकील बनने के सुपने वेखदी सी। वकील भी इसलिए बनना चाहती सी क्योंकि हर गल का लॉजिक मंगती सी। ते मैंने किसी ने दसा भी लॉजिक मंगने वाले सोहने वकील बन सकते हैं। मैं सोचा मैं वकील बनांगी, पर किस्मत देखो कि यूथ फेस्टिवल च पार्टिसिपेट करदे आ, डॉक्टर सतीश वर्मा दी नज़र मेरे ते पई। उन्होंने कहा कुड़ी तां कमाल दी मलवई बोलदी है। अच्छा। मैं मोनो एक्टिंग करदी हुंदी सी, मंडी गोविंदगढ़ कॉलेज वल्लों मैं पार्टिसिपेट कीता, 3 साल मैं गोल्ड मैडल जितया। ਤੇ ਉਹਨਾਂ ਨੇ ਸੁਰਿੰਦਰ ਸ਼ਰਮਾ ਜੀ ਨਾਲ ਮੇਰੀ ਮੁਲਾਕਾਤ ਕਰਾਤੀ, ਉਹਨਾਂ ਨੇ ਮੈਨੂੰ ਸੀਰੀਅਲ 'ਚ ਕਾਸਟ ਕਰ ਲਿਆ। ਮੈਂ ਸਿਰਫ 18 ਸਾਲ ਦੀ ਸੀ ਜਦੋਂ ਮੈਨੂੰ ਭਾਗ ਸਿੰਘ ਦਾ ਲਿਖਿਆ ਨਾਟਕ 6ਵਾਂ ਦਰਿਆ ਵਿੱਚ 60 ਸਾਲ ਦੀ ਬੁੱਢੀ ਔਰਤ ਦਾ ਰੋਲ ਕਰਨ ਦਾ ਮੌਕਾ ਮਿਲਿਆ। ਅੱਛਾ ਅੱਛਾ, ਮਾਫੀ ਚਾਹੁੰਦਾ ਮੈਂ ਤੈਨੂੰ ਟੋਕ ਰਿਹਾ, ਤੁਸੀਂ ਕਿਹਾ ਕਿ ਠੇਠ ਮਲਵਈ ਬੋਲਦੀ ਸੀ, ਤੁਹਾਡੀ ਬੈਕਗ੍ਰਾਉਂਡ ਸ਼ਹਿਰ ਤੋਂ ਨਹੀਂ? ਪਹਿਲਾਂ ਤੁਸੀਂ ਮੇਰੀ ਬੈਕਗ੍ਰਾਉਂਡ ਸ਼ਹਿਰ ਤੋਂ ਸੀ? ਅੱਛਾ। ਉਸ ਭਾਸ਼ਾ ਨੂੰ ਸਿੱਖਣ ਲਈ ਕਿਉਂਕਿ ਮੇਰੀ ਦੋਸਤੀ ਯਾਰੀ ਹਮੇਸ਼ਾ ਜੱਟਾਂ ਨਾਲ ਰਹੀ ਹੈ। ਅੱਛਾ। ਬਾਣੀਆਂ ਬੁਣੀਆਂ ਦੀ ਕੁੜੀਆਂ ਨਾਲ ਮੇਰੀ ਬਹੁਤੀ ਬਣੀ ਨਹੀਂ ਕਿਉਂਕਿ ਉਹ ਮਣਮਣ ਜਿਹੀਆਂ ਕਰਦੀਆਂ, ਹੌਲੀ ਹੌਲੀ ਬੋਲਦੀਆਂ। ਮੈਨੂੰ ਹਮੇਸ਼ਾ ਦਬੰਗ ਬੰਦੇ ਪਸੰਦ ਹੈ ਵੀ ਜਿਹਨਾਂ ਦੇ ਸੁਭਾਅ 'ਚ ਖੁੱਲ੍ਹਾਪਣ ਹੋਵੇ, ਉਹਨਾਂ ਨਾਲ ਹੋਣ ਕਰਕੇ ਮੈਨੂੰ ਇਸ ਭਾਸ਼ਾ ਦਾ ਗਿਆਨ ਹੋਇਆ ਤੇ ਮੈਂ ਠੇਠ ਪੰਜਾਬੀ ਸਿੱਖੀ ਮੋਨੋ ਐਕਟਿੰਗ ਕਰਨ ਲਈ। ਉਸ ਠੇਠ ਪੰਜਾਬੀ ਨੂੰ ਬੋਲਦਿਆਂ ਬੋਲਦਿਆਂ ਕਦੋਂ ਮੇਰੇ ਵਿਵਹਾਰ 'ਚ ਆ ਗਈ ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਫਿਰ ਕਿਉਂਕਿ ਹਾਲਾਂਕਿ ਸ਼ਹਿਰਾਂ ਦੀਆਂ ਕੁੜੀਆਂ ਤੇ ਅੰਗਰੇਜ਼ੀ ਨੂੰ ਮਤਲਬ ਇੰਗਲਿਸ਼ ਨੂੰ ਪ੍ਰੈਫਰ ਕਰਦੀਆਂ ਨੇ, ਨਹੀਂ ਹਿੰਦੀ ਬੋਲਦੀਆਂ ਨੇ, ਪੰਜਾਬੀ ਦਾ ਦੇਸੀਆਂ ਦੀ ਭਾਸ਼ਾ ਆ। ਨਹੀਂ, ਪੰਜਾਬੀ ਵੀ ਸਾਡੇ ਘਰਾਂ 'ਚ ਮੇਰੀਆਂ ਭੈਣਾਂ ਸਾਰੀਆਂ ਪੰਜਾਬੀ ਬਹੁਤ ਬੋਝ ਬੋਝ ਕੇ ਬੋਲਦੀਆਂ ਨੇ। ਹੋਰ ਮਤਲਬ ਕਿ ਦੀਦੀ ਠੀਕ ਹੈ ਸਭ, ਤੁਹਾਡਾ ਕੀ ਹਾਲ ਚਾਲ ਹੈ, ਹੈ ਨਾ? ਕਿਤੇ ਸ਼ਬਦ ਗਿਰ ਨਾ ਜਾਵੇ ਥੱਲੇ ਮਾੜਾ ਜਿਹਾ, ਉਹ ਪੋਲਾ ਪੋਲਾ ਜਚਾ ਕੇ ਜੇ ਬੋਲੇ। ਹੁਣ ਤਾਂ ਮੈਂ ਉਹਨਾਂ ਦੀ ਨਕਲਾਂ ਲਾਉਂਦੀ ਹਾਂ, ਜੇ ਮੈਨੂੰ ਕੋਈ ਕਹੇ ਵੀ ਬਾਣੀਆਂ ਦੀ ਕੁੜੀ ਕਿਵੇਂ ਬੋਲਦੀ ਹੈ ਕਿਵੇਂ ਗਾਉਂਦੀ ਹੈ ਤਾਂ ਮੈਂ ਉਹਦੀ ਨਕਲ ਲਾ ਕੇ ਦਿਖਾ ਸਕਦੀ ਹਾਂ ਤੇ ਬੰਦੇ ਦੀਆਂ ਹੱਸ ਹੱਸ ਕੇ ਬੱਕੀਆਂ ਪੋਲੀਆਂ ਹੋ ਜਾਂਦੀਆਂ ਨੇ। ਮੈਨੂੰ ਵੀ ਹੁਣ ਹਾਸਾ ਆਉਂਦਾ ਵੀ ਜੇ ਮੈਨੂੰ ਮੇਰਾ ਇੰਟਰੈਕਸ਼ਨ ਥੀਏਟਰ ਨਾਲ ਨਾ ਹੋਇਆ ਹੁੰਦਾ, ਜੇ ਮੈਂ ਕਲਾ ਦੇ ਖੇਤਰ 'ਚ ਨਾ ਆਉਂਦੀ ਤਾਂ ਸ਼ਾਇਦ ਮੈਂ ਵੀ ਇੱਦਾਂ ਦੀ ਹੁੰਦੀ ਤੇ ਮੈਨੂੰ ਵੀ ਸ਼ਾਇਦ ਜ਼ਿੰਦਗੀ ਦੀ ਉਨੀ ਸੋਝੀ ਨਾ ਹੁੰਦੀ ਜਿੰਨੀ ਕਲਾ ਦੇ ਫੀਲਡ ਵਿੱਚ ਆ ਕੇ। ਅੱਛਾ, ਬਾਈ ਚਾਂਸ ਆਈ ਕਿ ਜਦੋਂ ਪਹਿਲਾਂ ਤੋਂ ਸੀ ਛੋਟੀਆਂ ਛੋਟੀਆਂ? ਨਾ ਨਾ ਨਾ, ਉਹ ਕਰਨ ਦਾ ਉੱਦਾਂ ਹੈ ਨਾ ਜਿੱਦਾਂ ਹੁੰਦੀਆਂ ਸ਼ਰਾਰਤਾਂ ਕਹਿ ਲਓ ਜਾਂ ਕੁਛ ਕਹਿ ਲਓ, ਚਿੱਟੇ ਟਿੱਕ ਦੇ ਅੰਦਰ ਵੀ ਐਂ ਕਰਨਾ ਕੁਛ, ਨਕਲ ਲਾਉਣ ਦੀ ਗੱਲ ਜਿਵੇਂ ਤੁਸੀਂ ਕਰੀ। ਹਾਂ, ਨਕਲਾਂ ਥੋੜ੍ਹਾ ਬਹੁਤ ਹੋਏਗਾ ਅੰਦਰ ਹੁਣ, ਨਕਲਾਂ ਲਾਉਂਦੀ ਸੀ ਜੀ ਸ਼ੁਰੂ ਤੋਂ, ਡਰਾਮੇ ਸਕੂਲ 'ਚ ਪਾਰਟੀਸਪੇਟ ਕਰਦੀ ਸੀ, ਪਰ ਇਹ ਕੋਈ ਕਰੀਅਰ ਹੁੰਦਾ ਪਤਾ ਹੀ ਨਹੀਂ ਸੀ। ਹਾਂ, ਕਰੀਅਰ ਤਾਂ ਨਹੀਂ। ਛੋਟੇ ਸ਼ਹਿਰਾਂ 'ਚ ਮਰੰਡੇ 'ਚ ਜੰਮੀ ਕੁੜੀ
ਗੋਬਿੰਦਗੜ੍ਹ ਦੇ ਸਰਕਾਰੀ ਕਾਲਜ ਚ ਸਰਕਾਰੀ ਸਕੂਲ ਚ ਪੜ੍ਹੀ ਨੂੰ ਕੀ ਪਤਾ ਵੀ ਕੀ ਦੁਨੀਆਂ ਹੁੰਦੀ ਹੈ ਟੈਲੀਵਿਜ਼ਨ ਦੀ ਜਾਂ ਥੀਏਟਰ ਦੀ। ਸਾਡੇ ਲਈ ਥੀਏਟਰ ਦਾ ਮਤਲਬ ਸਿਨੇਮਾ ਘਰ ਸੀ। ਜਦੋਂ ਡਾਕਟਰ ਸਤੀਸ਼ ਵਰਮਾ ਨੇ ਮੈਨੂੰ ਦੋ ਸੀਰੀਅਲ ਚ ਕੰਮ ਕਰਾਇਆ, ਛੇਵਾਂ ਦਰਿਆ ਤੇ ਸ਼ਾਮ ਲਾਟ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਥੀਏਟਰ ਐਂਡ ਟੈਲੀਵਿਜ਼ਨ ਡਿਪਾਰਟਮੈਂਟ ਨਾਂ ਦੀ ਇੱਕ ਮਾਸਟਰ ਡਿਗਰੀ ਹੁੰਦੀ ਹੈ, ਤੂੰ ਬੀਏ ਕੀਤੀ ਹੋਈ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਪੜ੍ਹ। ਮੈਂ ਕਿਹਾ ਮੇਰੇ ਫਾਦਰ ਸਾਹਿਬ ਤਾਂ ਕਹਿੰਦੇ ਮੈਂ ਨੌਕਰੀ ਕਰਾਂ, ਕਹਿੰਦੇ ਉੱਥੋਂ ਪੜ੍ਹਨ ਤੋਂ ਬਾਅਦ ਵੀ ਰੇਡੀਓ ਟੀਵੀ ਦੀ ਨੌਕਰੀ ਮਿਲੀ। ਗ੍ਰੈਜੂਏਸ਼ਨ ਕਰਦੇ ਕਰਦੇ ਮਤਲਬ ਸੀਰੀਅਲ ਦੂਰਦਰਸ਼ਨ ਦੇ ਸੀ ਕਿੱਦਾਂ ਦੇ? ਹਾਂ, ਦੂਰਦਰਸ਼ਨ ਜਲੰਧਰ, ਦੂਰਦਰਸ਼ਨ ਦੇ ਦੋ ਸੀਰੀਅਲ ਸੀ। ਗ੍ਰੈਜੂਏਸ਼ਨ ਕਰਦੇ ਹੀ ਮੈਂ ਦੋ ਸੀਰੀਅਲ ਕਰ ਲਏ ਸੀ। ਅੱਛਾ ਵਾਹ। ਮੈਂ ਗੁਰਦੇਵ ਇੰਨੀ ਪਾਪੂਲਰ ਹੋ ਗਈ ਸੀ ਦੋ ਸੀਰੀਅਲ ਦੇ ਵਿੱਚ ਹੀ ਕਿ ਮੈਂ ਸਬਜ਼ੀ ਲੈਣ ਜਾਂਦੀ ਤੇ ਲੋਕ ਇਕੱਠੇ ਹੋ ਜਾਂਦੇ ਸੀ। ਅੱਛਾ, ਵਧੀਆ ਤਾਂ ਲੱਗਦਾ ਸੀ ਪਰ ਹਲੇ ਵੀ ਮੈਂ ਕਰੀਅਰ ਚੁਣਿਆ ਨਹੀਂ ਸੀ। ਫਿਰ ਉਹ ਡਾਕਟਰ ਸਤੀਸ਼ ਵਰਮਾ ਮੇਰੇ ਘਰ ਹੀ ਆ ਗਏ, ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਤੁਸੀਂ ਕੁੜੀ ਤੋਂ ਨੌਕਰੀ ਕਰਾਣੀ ਹੈ, ਕੁੜੀ ਦੀ ਮਨਪਸੰਦ ਦੀ ਨੌਕਰੀ ਕਰਨ ਦੋ, ਇਹਨੂੰ ਥੀਏਟਰ ਐਂਡ ਟੈਲੀਵਿਜ਼ਨ ਦੀ ਐਮਏ ਕਰਾ ਦੋ, ਰੇਡੀਓ ਟੀਵੀ ਤੇ ਨੌਕਰੀ ਲੱਗ ਜੂਗੀ, ਕੁੜੀ ਦਾ ਸ਼ੌਕ ਪੂਰਾ ਹੁੰਦਾ ਰਹੇਗਾ, ਤੈਨੂੰ ਹੋਈ ਕੁੜੀ ਪੈਰਾਂ ਤੇ ਖੜੀ ਹੈ, ਪਰ ਜਿੱਥੇ ਮਰਜ਼ੀ ਵਿਆਹ ਕਰ ਦਿਓ। ਬਸ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੀ। ਪਹਿਲਾਂ ਤੁਸੀਂ ਅਕਸਰ ਇਦਾਂ ਚੱਲਦਾ ਵੀ ਪਹਿਲਾਂ ਥੀਏਟਰ ਕਰਦੇ ਆ, ਸਿੱਖਦੇ ਆ, ਫਿਰ ਫਿਲਮਾਂ ਵੱਲ ਵੱਧਦੇ, ਵੀ ਕੈਮਰਾ ਸਿੱਖੀਏ। ਤੁਸੀਂ ਕੈਮਰੇ ਤੋਂ ਇੱਧਰ ਆਏ? ਹਾਂਜੀ ਹਾਂਜੀ। ਅੱਛਾ, ਸਾਰਾ ਕੁਝ ਮੈਂ ਕੈਮਰੇ ਤੋਂ ਥੀਏਟਰ ਵੱਲ। ਦਿਮਾਗ ਵਾਲੀ ਗੱਲ ਇਹ ਵੀ ਸਭ ਕੁਝ ਉਲਟਾ ਪੁਲਟਾ ਹੈ, ਸਭ ਕੁਝ ਉਲਟਾ ਪੁਲਟਾ ਹੈ। ਅੱਛਾ, ਨਹੀਂ ਪਤਾ ਸੀ ਨਾ ਨਾ ਸਫ਼ਰ ਦਾ ਪਤਾ ਸੀ ਨਾ ਮੰਜ਼ਿਲ ਦਾ ਪਤਾ ਸੀ। ਗ੍ਰੈਜੂਏਸ਼ਨ ਤੋਂ ਬਾਅਦ ਤੁਹਾਨੂੰ ਫਿਰ ਇੱਥੇ ਲਏ ਹਨਾ? ਜੀ, ਮੈਂ ਪੰਜਾਬੀ ਨਹੀਂ, ਗ੍ਰੈਜੂਏਸ਼ਨ ਤੋਂ ਬਾਅਦ ਵੀ ਮੇਰੇ ਘਰ ਦੇ ਬਹੁਤੇ ਮੰਨੇ ਨਹੀਂ ਹੈਗੇ। ਮੈਂ ਪ੍ਰਾਈਵੇਟ ਤੌਰ ਤੇ LIC ਚ ਨੌਕਰੀ ਕੀਤੀ। ਹਾਂਜੀ, ਨਾਲ ਜਿਹੜਾ ਮੇਰਾ ਮਨਪਸੰਦ ਵਿਸ਼ਾ ਸੀਗਾ ਕਿ ਮੈਂ ਪੋਲੀਟੀਕਲ ਸਾਇੰਸ ਦੀ MA ਕੀਤੀ। ਅੱਛਾ, ਪ੍ਰਾਈਵੇਟ ਤੌਰ ਤੇ ਤੇ ਮੈਨੂੰ ਲੱਗਿਆ ਇਸ ਤੋਂ ਬਾਅਦ ਹੁਣ ਮੈਂ ਲਾਅ ਕਰਾਂਗੀ। ਲੇਕਿਨ ਡਾਕਟਰ ਸਤੀਸ਼ ਵਰਮਾ ਦੇ ਮੈਂ ਅੱਜ ਵੀ ਥੈਂਕਫੁਲ ਹਾਂ ਕਿ ਉਹਨਾਂ ਨੇ ਕਿਵੇਂ ਮੇਰੇ ਪੇਰੈਂਟਸ ਨੂੰ ਮਨਾਇਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਮੈਂ ਕਿਵੇਂ ਆਡੀਸ਼ਨ ਦਿੱਤਾ, ਮੇਰੀ ਬਰੀਕ ਜੀ ਆਵਾਜ਼ ਸੀ, ਉਦੋਂ ਕੁੜੀਆਂ ਬਹੁਤੀਆਂ ਹੁੰਦੀਆਂ ਨਹੀਂ ਸੀਗੀਆਂ, ਮੈਂ ਹੀ ਇੱਕ ਇਕੱਲੀ ਕੁੜੀ ਸੀ ਕਲਾਸ ਵਿੱਚ, ਮੈਨੂੰ ਇਸ ਲਈ ਰੱਖ ਲਿਆ ਗਿਆ ਕਿ ਮੈਂ ਆਲਰੇਡੀ ਟੈਲੀਵਿਜ਼ਨ ਤੇ ਕੰਮ ਕਰ ਚੁੱਕੀ ਹਾਂ, ਵਰਨਾ ਆਵਾਜ਼ ਤਾਂ ਮੇਰੀ ਨਿਕਲੀ। ਸਤਿ ਸ਼੍ਰੀ ਅਕਾਲ ਜੀ, ਹਾਂਜੀ ਹਾਂਜੀ, ਹਾਂ ਮੈਂ ਮੰਡੀ ਗੋਬਿੰਦਗੜ੍ਹ ਤੋਂ। ਹਾਂਜੀ ਹਾਂਜੀ, ਮੈਨੂੰ ਥੋੜੇ ਬਹੁਤ ਹਾਂਜੀ ਡਾਇਲੋਗ ਬੋਲਣੇ ਆਉਂਦੇ, ਡਾਇਲੋਗ ਬੋਲ ਕੇ ਲਿਖਾਤਾ। ਹਾਲਾਂਕਿ ਤੁਸੀਂ ਕੰਮ ਕਰਿਆ ਸੀ ਪਰ ਉਸ ਵਕਤ ਦੇ ਜੇ ਦੌਰ ਨੂੰ ਯਾਦ ਕਰੀਏ ਨਾ ਤੇ ਅੱਜ ਵਾਂਗੂ ਵੀ ਬੜਾ ਕੰਮ ਸੀਗਾ ਹਨਾ, ਵੀ ਬੜੇ ਸਾਰੇ ਸੀਰੀਅਲ ਫਿਲਮਾਂ ਬਣ ਰਹੀਆਂ, ਤੇ ਜਿਹੜੀ ਆਪਣੀ ਪੜ੍ਹਾਈ ਆ ਉਹਦੇ ਵੀ ਕੋਈ ਨਹੀਂ ਆਪਸ਼ਨ ਨਹੀਂ ਹੈਗੀ ਵੀ ਤੁਸੀਂ ਇੱਕਦਮ ਤੁਸੀਂ ਨੌਕਰੀ ਲੱਗ ਜਾਣਾ, ਫਿਰ ਕੁੜੀਆਂ ਵੀ ਫੀਲਡ 'ਚ। ਅੱਜ ਤੱਕ ਜਦੋਂ ਅਸੀਂ ਪਾਸ ਆਊਟ ਉਦੋਂ ਵੀ 3 ਕੁੜੀਆਂ ਸੀਗੀਆਂ ਜੀ, ਵੀ ਕੁੜੀਆਂ ਦੀ ਸਟਰੈਂਥ ਘੱਟ ਆ, ਘੱਟ ਆ, ਉੱਥੇ ਬੜੀ ਮਤਲਬ ਮੁਸ਼ਕਲ ਹੋਈ ਉਸ ਵਕਤ ਤਾਂ ਹਨਾ ਥੋੜਾ? ਹਾਂ, ਮੁਸ਼ਕਲ ਕਾਫੀ ਮੁਸ਼ਕਲ ਸੀ। ਮਤਲਬ ਮੇਰੇ ਮਾਂ ਬਾਪ ਨੂੰ ਸ਼ਾਇਦ ਇੰਨੀ ਅਵੇਅਰਨੈਸ ਨਹੀਂ ਸੀ ਕਿ ਇਸ ਡਿਪਾਰਟਮੈਂਟ 'ਚ ਪੜ੍ਹਾਉਣ ਤੋਂ ਬਾਅਦ ਸ਼ਾਇਦ ਮੈਨੂੰ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ, ਮਤਲਬ ਉਹਨਾਂ ਦੇ ਪੁਆਇੰਟ ਆਫ ਵਿਊ ਨਾਲ, ਕਿਉਂਕਿ ਉਹ ਚਾਹੁੰਦੇ ਸੀ ਕਿ ਜਲਦੀ ਜਲਦੀ ਮੇਰਾ ਵਿਆਹ ਕਰਕੇ ਆਪਣੇ ਜ਼ਿੰਮੇਵਾਰੀ ਤੋਂ ਮੁਕਤ ਹੋਣ। ਅਕਸਰ ਮਾਂ ਬਾਪ ਦੀ ਇਹੀ ਸੋਚ ਅਪਰੋਚ ਹੁੰਦੀ ਹੈ ਕਿ ਬਾਈ ਕੁੜੀਆਂ ਵੱਡੀਆਂ ਹੋ ਗਈਆਂ, ਅਸੀਂ ਵਿਆਹ ਕਰ ਦਈਏ, ਪੜ੍ਹਾਈ ਲਿਖਾਈ ਕਰਾ ਦਈਏ, ਜ਼ਿੰਮੇਵਾਰੀ ਤੋਂ ਮੁਕਤ ਹੋ ਜਾਈਏ। ਮੈਂ ਸ਼ੁਰੂ ਤੋਂ ਕਹਿੰਦੀ ਸੀ ਮੈਂ ਵਿਆਹ ਨਹੀਂ ਕਰਾਉਣਾ। ਬਗਾਵਤ ਫਿਰ? ਹਾਂ। ਅੱਛਾ, ਉਹ ਮੈਨੂੰ ਕਹਿੰਦੇ ਰਹੇ ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੈਂ ਜੋ ਸੁਪਨੇ ਵੇਖੇ ਉਹ ਇਸ ਘਰ ਵਿੱਚ ਰਹਿ ਕੇ ਮੇਰੇ ਪੂਰੇ ਨਹੀਂ ਹੋ ਸਕੇ। ਸੁਪਨੇ ਪੂਰੇ ਕਰਨ ਵਾਸਤੇ ਇੱਕ ਖਾਸ ਕਿਸਮ ਦਾ ਰਸਤਾ ਤੇ ਇਕਨੋਮਿਕਲੀ ਇੰਡੀਪੈਂਡੈਂਟ ਹੋਣਾ ਜ਼ਰੂਰੀ ਹੈ। ਇਹ ਗੱਲਾਂ ਮੈਂ ਸਾਰੀ ਦੁਨੀਆ ਨੂੰ ਦੱਸਣੀ ਹੈ, ਮੈਂ ਉਹਨਾਂ ਕੁੜੀਆਂ ਨੂੰ ਸਿੱਖਿਆ ਦੇਣੀ ਹੈ, ਕੋਈ ਐਸਾ ਕੰਮ ਕਰਨਾ ਕਿ ਤੁਹਾਨੂੰ ਪਤਾ ਮੈਨੂੰ ਛੋਟੇ ਸ਼ਹਿਰ 'ਚ ਰਹਿੰਦੇ ਹੋਏ ਵੀ ਮਦਰ ਟੈਰੇਸਾ ਬਾਰੇ ਪਤਾ ਸੀ। ਹਾਂ, ਮੈਂ ਇਹ ਕਹਿਣ ਲੱਗਾ ਸੀ ਵੀ ਇਹ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਨਾ ਆਮ ਕੁੜੀਆਂ ਨੂੰ, ਬੇਸ਼ੱਕ ਯੂਨੀਵਰਸਿਟੀ ਪੜ੍ਹਦੇ ਉਸ ਤੋਂ 10 ਕਦਮ ਅੱਗੇ ਦੀ ਗੱਲ ਆ, ਮਤਲਬ ਹੈ ਨਾ ਆਮ ਨਹੀਂ ਸੋਚਿਆ ਜਾਂਦਾ, ਕਹਿੰਦੇ ਚਲ ਦੇਖਦੇ ਹਾਂ ਕੀ ਕਰਨਾ, ਵੀ ਪੜ੍ਹਾਈ ਵੀ ਕਰ ਰਹੇ ਫਿਰ ਵੀ ਦੇਖਾਂਗੇ ਜੋ ਬਣੂਗਾ। ਮੈਂ ਵੀ ਆਪਣੇ ਆਪ ਨੂੰ ਸਵਾਲ ਕਰਦੀ ਸੀ ਵੀ ਜੇ ਤੂੰ ਗੁਰਦੇਵ, ਐਕਚੁਅਲੀ ਮੈਂ ਵਿਆਹ ਦੇ ਨਤੀਜੇ ਬਹੁਤ ਚੰਗੇ ਨਹੀਂ ਦੇਖੇ ਸੀ। ਜੀ ਜੀ, ਮੇਰੇ ਪੇਰੈਂਟਸ ਦੀ ਲਵ ਮੈਰਿਜ ਸੀ, ਪਰ ਮੇਰੇ ਫਾਦਰ ਦੀ ਜੌਬਲੈਸ ਹੋਣ ਕਰਕੇ ਘਰ 'ਚ ਕਾਫੀ ਝਗੜੇ ਸੀ। ਮੇਰੇ ਤਾਇਆ ਜੀ ਦੇ ਐਕਸਟਰਾ ਮੈਰੀਟਲ ਅਫੇਅਰ ਸੀ, ਮੇਰੇ ਚਾਚਾ ਜੀ ਮੇਰੀ ਚਾਚੀ ਨੂੰ ਬਹੁਤ ਕੁੱਟਦੇ ਸੀ, ਉੱਥੋਂ ਮਨ ਉੱਕ ਗਿਆ। ਮੈਨੂੰ ਲੱਗਿਆ ਵਿਆਹ ਕੋਈ ਬਹੁਤ ਹੀ ਵਧੀਆ ਸੰਸਥਾ ਨਹੀਂ ਹੈ। ਫਿਰ ਮੈਂ ਸੋਚਿਆ ਵਟ, ਫਿਰ ਜੇ ਮੈਂ ਵਿਆਹ ਨਹੀਂ ਕਰਾਉਣਾ ਫਿਰ ਮੈਂ ਕੀ ਕਰਨਾ? ਫਿਰ ਮੈਨੂੰ ਇਹ ਪਤਾ ਲੱਗਿਆ ਕਿ ਜਿਹੜੇ ਮੇਰੇ ਸੁਪਨੇ ਸੀ, ਅਗਰ ਮੇਰੇ ਅੰਦਰ ਸੁਪਨੇ ਪੂਰੇ ਕਰਨ ਦੀ ਇੱਛਾ ਹੋ ਸਕਦੀ ਹੈ, ਅਗਰ ਇੱਕ ਡਾਕਟਰ ਸਤੀਸ਼ ਵਰਮਾ ਮੇਰੇ ਗੁਰੂ ਬਣ ਕੇ ਮੈਨੂੰ ਮੇਰੇ ਸੁਪਨਿਆਂ ਨੂੰ ਉਡਾਨ ਭਰਨ ਲਈ ਮੈਨੂੰ ਰਾਹ ਦਿਖਾ ਸਕਦੇ ਨੇ, ਉਹ ਕੰਮ ਮੈਂ ਕਿਉਂ ਨਹੀਂ ਕਰ ਸਕਦੀ? ਇਹ ਰਸਤਾ ਹੈ ਮੇਰਾ ਕਿ ਮੈਂ ਆਪ ਵੀ ਜ਼ਿੰਦਗੀ ਚ ਅੱਗੇ ਵਧਾ ਤੇ ਹੋਰ ਹਜ਼ਾਰਾਂ ਕੁੜੀਆਂ ਨੂੰ ਰਾਹ ਦਿਖਾਵਾਂ। ਮੈਂ ਪੂਰੀ ਫੈਮਿਨਿਸਟ ਸੀ, ਹਾਰਡਕੋਰ। ਅੱਛਾ, ਕਿਉਂਕਿ ਮੈਂ ਜਿੰਨੇ ਵੀ ਜ਼ੁਲਮ ਹੁੰਦੇ ਵੇਖੇ ਮੈਂ ਦੇਖਿਆ ਕਿ ਉਹ ਸਿਰਫ ਮੇਲਸ ਨੇ ਕੀਤੇ। ਹਾਂ, ਇਹ ਤਾਂ ਹੈ, ਲੇਕਿਨ ਫੀਮੇਲਸ ਵੀ ਉਨੀਆਂ ਹੀ ਪਾਰਟਿਸਿਪੇਟ ਕਰ ਸਕਦੀਆਂ ਜਾਂ ਉਨਾ ਹੀ ਪ੍ਰੋਵੋਕ ਕਰ ਸਕਦੀਆਂ ਕਿਸੇ ਮੇਲ ਨੂੰ ਜ਼ੁਲਮ ਕਰਨ ਲਈ, ਇਸ ਗੱਲ ਦਾ ਮੇਰਾ ਐਕਸਪੋਜ਼ਰ ਨਹੀਂ ਸੀ। ਵਕਤ ਦੇ ਨਾਲ ਨਾਲ ਮੈਨੂੰ ਫੈਮਿਨਿਜ਼ਮ ਦੇ ਸਹੀ ਅਰਥ ਪਤਾ ਚੱਲੇ ਕਿ ਫੈਮਿਨਿਜ਼ਮ ਦਾ ਅਰਥ ਹੁੰਦਾ ਕਿ ਜੋ ਤੁਹਾਡਾ ਹੱਕ ਬਣਦਾ ਹੈ ਉਹ ਤੁਹਾਨੂੰ ਮਿਲਣਾ ਚਾਹੀਦਾ, ਜੋ ਇੱਕ ਹਿਊਮਨ ਬੀਂਗ ਦਾ ਅਰਥ ਬਣ ਹੱਕ ਬਣਦਾ ਨਾ, ਬੀਂਗ ਬੀਂਗ ਏ ਫੀਮੇਲ ਨਹੀਂ, ਬੀਂਗ ਏ ਇਨਸਾਨ,
लड़कियां भी अच्छा किसी भी फील्ड जान तो अच्छा ग्रो कर रही ने जो मतलब हौसले वधे ने हौसले की गल कर लीए 5% बदला अच्छा इन्ना की हाँ जो अपर लैवल से दिखाई देता अच्छा ए तो 10 किलोमीटर मैं कर, अगर 2008 पढ़े लिखे तो सारे बने फिर दे सब बड़े लिखे हैं यूनिवर्सिटियां पढ़िया जी मतलब हाँ मैं बहुत सारिया संस्थावां च काम करती हूँ बहुत सारिया पढ़िया लिखिया और प्रोफेसर भी लगी जी लेकिन उन्होंने अज भी ATM कार्ड इस्तेमाल करना नहीं आता उन्होंने ये नहीं पता साड़ी तनखा कितने जाती है वो अपनी तनखा अपनी मर्जी ना इस्तेमाल नहीं कर सकते की कहोगे तरक्की हाँ नहीं बिल्कुल सही गल कुड़ियां छोटे शहरों तो उठ के छोटे पिंडा तो उठ के शहर च आ रही ने शहर च आके किनिया कुड़ियां काम कर पाती बहुतियां तो गवाच जाती सानू साड़ी आजादी दे सही अर्थ जब तक पता नहीं लगनगे ना सानू जब तक ये नहीं पता लगेगा कि साड़ा की हक है साड़ी की मॉरल रिस्पोंसिबिलिटी है जे असी उसनू नहीं समझांगे ना तो साड़ी थां कदे नहीं बननी यानी कि मानसिक लेवल ते ओ चेंज नहीं होया है ना क्योंकि जिहड़ी पढ़ी लिखी मतलब लेडीज आ जो कर रही नौकरी जी उहनू भी नहीं पता भी ATM किथे मतलब उहने अपने आप नू बना लिया भी मैं नौकरी करनी है पर मैनू बड़ी टेंशन नहीं भी है ना अपने आप नू वो चेंज लियाना जरूरी मानसिक चेंज हो गई अंदरों अपनी पछाण नहीं है हाँ। अपनी होन की पछाण नहीं है जे होन की पछाण आ जाती तो पछाण बनाने लई चलण वाला रस्ता उन्होंने बहुत सौखा औखा लगता है उन्होंने सौखे राह चाहिए मैं सिर्फ मुंडिया कुड़िया की गल नहीं कर रही ये सारी जनरेशन नू सब कुछ बहुत सौखा चाहिए ये अज दे पिछले 5 साल च गुरदेव इस किस्म की चेंज आ गई है कि मैं मशहूर होना है चाहे कंट्रोवर्सी करके मशहूर होवां चाहे गाला कढ़ के होवां मैं इस जगह ते जिथे आपां बैठे हैं इत्थे मैं अपना एक्टिंग स्टूडियो खोलिया होया मैनूं 5 साल हो गए ते शिफ्ट होई मैं सिर्फ इन्हां 5 सालां दी गल करांगी इस 5 साल च मैं 105 बच्चे पढ़ाए हैं 105 बच्चे मेरे हत्थां चों निकले हैं उन्हां 105 चों मैं गिणती नाल अपने उंगलां ते 6-7 बच्चे गिण सकदी हैं जिहड़े फोकस हैं जिन्हां नूं अपनी राह पता है ते 95 कित्थे हैं फिर तुसीं की कहोगे तरक्की की कहोगे फोकस नहीं बिल्कुल असीं कामयाब होना चाहुंदे हैं लेकिन कामयाबी वास्ते एक लगातारता एक मेहनत एक लगन एक शिद्दत ते एक अपने आप ते भरोसा ये चीजां जदों है ही फिर किद्दां कामयाबी मिलूगी यार अपने वेले मतलब अपने तुसीं तां बहुत छोटे हो मेरे वेले च किहड़ियां अपॉर्चुनिटीज सीगियां मैं डिपार्टमेंट चो पास आउट हुई है मैं 6 प्ले कीते 6 प्रोडक्शंस अच्छा वाह जी मैंने नहीं लगा 6 प्रोडक्शन होंगी और 6 प्रोडक्शन भी ऐदा नहीं कि स्टूडेंट प्रोडक्शन होगी कोई मैं डिपार्टमेंट तो पास आउट होन तो इमीजिएटली बाद बाहर 6 प्ले कीते अच्छा फिर मैं रिपर्टरी ज्वाइन की जो मैं रिपर्टरी ज्वाइन की उस तो पहला मैं 12 नाटक कर चुकी सी वड़े क्लासिक प्ले मैं डिपार्टमेंट च एंटर होंदे ही गुरचरण सर नाल वारिस कीता संत सिंह सिखो बलराज पंडित जी नाल लोक उदासी कीता केवल धालीवाल नाल चलित्रा हाथी कीता शेखर वैष्णवी बाल रंग मंडल दे चीफ सीगे उन्हां नाल खामोश अदालत जारी कीता मैं लोहा कुट कीता ए प्रोडक्शन मैं डिपार्टमेंट दे अंदर करके डिपार्टमेंट चो बाहर निकली मैं डिपार्टमेंट च अपनी एक थां बना के डिपार्टमेंट चो बाहर निकली हां कि हाँ एक छोटे जे कस्बे तों कुड़ी आई सी कल्ली कुड़ी सी चाहे कुड़ी होर सी सबनी तों बहुता डिपार्टमेंट च रहिंदी नहीं सी पर फिर भी उन्हें अपनी एक थां बनाई मेरे डिपार्टमेंट च रहिंदे सारियां फीमेल ओरिएंटेड प्रोडक्शंस होईयां जिहना सारियां च मैं मुख भूमिका निभाई डिपार्टमेंट च बहुत लड़ाइयां भी कीतियां अपने टीचर्स नाल बहुत पंगे भी लए लेकिन सिखिया भी बहुत कुछ डिपार्टमेंट जे साडी जिंदगी च ना हुंदा तां अज संगीता तुहाडे जिहड़े सामने बैठी है ना इहने कुछ नहीं सी होना सो डिपार्टमेंट दे योगदान नूं मैं नकार नहीं सकदा बिल्कुल डिपार्टमेंट तुहानूं माहौल दिंदा जिस तुहाडी शख्सियत उसरदी गल होवे तुसीं बनदी इक जी जी भावें बाहरों तुसीं चलो बाहर वाले भी अपनी जगह मुबारक उहनां नूं जो सिखदे ने पर फिर भी उत्थों तुहानूं एक बड़ा अच्छा माहौल यूनिवर्सिटी दा लाइब्रेरी देखो किन्ना खजाना है ना अच्छा एक्टर लई पढ़ना किन्ना जरूरी है एक्टर लिए तो सारी जिंदगी पढ़ना जरूरी है वरना वो शब्दावली नहीं हो सकती अज थोड़े सामने बैठ के जी मैं गल्ला मार रही हैं ये सारी गल्ला कर रही हैं ये सिर्फ तजर्बा नहीं है इस तजर्बे च किताबा शामिल है तुसी सामने देख रहे हो मेरी लाइब्रेरी बनी हुई है मेरे को 4-5 हज़ार किताब है मैं अज भी कितने बुक फेयर लगता भज्जी जानी हूँ उत्थे किहड़े नवे राइटर है कौन की लिख रहे हैं मैंने इस गल की क्यूरियोसिटी हुंदी है मैं नवी कहानी लभदी हैं पढ़दी हैं सोचदी हूँ उहदे बारे मतलब साढ़े टाइम च मैं जिन्हां टीचर्स तो पढ़ी हैं नवनिंद्रा बहल
कृष्ण द्विवेदी, बलराज पंडित, प्रकाश सियाल, है ना, फिर बारह विजिटिंग फैकल्टीज, सुनीता धीर, मतलब असीं छे छे अठ अठ टीचर्स कोलों पढ़े, सानूं वैरायटी मिली है, योगेश गंभीर सर, है ना, सानूं वैरायटी मिली है, निरंजन गोस्वामी तो मैं माइंड की वर्कशॉप लगाई, माइंड का शो मैं भुल गई तुहानूं दसणा, बलराज पंडित नाल मैं असीं इक म्यूजिकल शो कीता वनगियां, सारी सारे महान कवियां दी पोएट्री नूं इनैक्टमेंट करना, है ना, उस तो बाद बाहर निकलते मैं कृष्ण द्विवेदी नाल दो प्ले किए, बलराज पंडित नाल आधे अधूरे किया, इंस्पैक्टर जनरल किया मैं बाहर, देवी प्ले किया मैं बाहर, कंजूस किया मौलियर दा, तुसीं देखो मैं साइमल्टेनियसली प्रोडक्शन करने शुरू किए, मैं रेडियो से चार प्रोग्राम करती सी, यो वाणी और एक दो इंटरव्यूज करती सी, और उस प्रैक्टिकल जो होया मेरा फाइनल टीवी का प्रैक्टिकल होया, मैनू जलंधर दूरदर्शन तो सीगे राजेश कॉल, मैं उन्होंने नौ सीरियल किए हिंदी च, क्योंकि मेरी हिंदी बहुत साफ सी, सो पटियाले रहिंदे पांच सालां दे विच मैं इन्ना काम कर चुकी सी, डिपार्टमेंट तो पास आउट होंदे ही बाहर निकलदे मैं सब तो पहला पटियाले दे रजिंदर देवा यतीम खाना च वर्कशॉप कीती, हालांकि सब तो वड्डी असी जिहड़ा स्ट्रगल आ मतलब उस तो बाद च शुरू हुंदा जदों डिपार्टमेंट च आपां बाहर आउंदे आ, पहला डिपार्टमेंट दे हुंदिआं ते एक अपनी दुनिया ना पता लगदा, ऐ कईआं नूं ऐ वी लगदा वी बस बाहर निकले ते पता नहीं किन्नीआं फिल्मां मिल जाणियां की कुछ कर लैणा, पर असली जिहड़ा मतलब संघर्ष उह बाहर शुरू हुंदा, साडा बिल्कुल रुझान है ही नहीं सी फिल्मां वल, असीं थिएटर दे अंदर रहिंदे होए सौं खाधी सी कि असीं रंगमंच दी सेवा करदे रहांगे, ते रंगमंच दी सेवा कीती बहुत सालां तक, कदे फिल्मां बारे बहुता सोचिआ नहीं मैं, कहना कि क्योंकि मेरे अंदर इक दूसरिआं नूं अगे वधण दा राह दसण दी चाह सी हमेशा, जो मैनू लगे सी जो गाइडेंस छोटी उम्र मैनू नहीं मिल सकी ना, मैनू ऐ लगदा सी कि रब ने मेरे अंदर अथाह शक्ति भरी है कि मैं आसमान नू छू सकदी हां, पर मैनू गाइडेंस नहीं मिली क्योंकि मेरे माँ बाप नू भी नॉलेज नहीं सी, वो गाइडेंस मैं उस टैलेंट उस हुनर की तलाश करनी है, जे कोई परवाज भर सकदा तां मैं उहनू खंभ देणी है, इसे करके डिपार्टमेंट तो निकलदे मेरी पहली वर्कशॉप रजिंदर देवा यतीम खाना च सी, उस यतीम खाने च एक बच्चा सीगा जिहड़ा हकलाउंदा सीगा जिहदी उम्र सिर्फ 5 साल सी, मैं उन्हां बच्चां नूं हमेशा कहिंदी सी कि चाहे अतवाद दे दौर च तुहाडे मां-बाप मारे गए ने ते तुसीं इस यतीम खाने च, पर जिंदगी च एक गल हमेशा याद रखनी है, जिद्दण तुसीं अपने पैरां ते खड़े होण दी सोच ली ना खड़े हो गए उद्दण तुहाडी जिंदगी दा सफर शुरू होणा, हां बिल्कुल, 13-14 साल बाद गुरशरण भाजी नाल मैं एक पिंड च ड्रामा करन गई जी, उत्थे ड्रामा करन तों बाद एक बच्चा आया उहने मेरे पैर छूए, अच्छा उन्हें उपर देखा कहना पछाने आ, मैं कहना ना अपने पैरां ते खड़ा हो गया, पर मेरे को तुहाडा नंबर नहीं सीगा, मैं कहा सी रब्बा एक बार जरूर मिलाई ते तुसी अज मेरे सामने, देखो ये कमाई है ना, ये कमाई है देखो, है ना, ते मेरियां अखां च हंजू आ गए, मैनूं लग्गिया मैं कुछ भी ना करां ना कुछ नहीं है, जे एदां दे ही 10 लोग अपने मकाम नूं हासिल करन अपने पैरां ते खड़े, ये मेरी कमाई है, ते गुरदेव हूं मैं जिहड़े कॉलेज काम करदी गुरु गोबिंद सिंह कॉलेज फॉर वुमेन जी, उस कॉलेज दे विच मैनूं काम करदे 16 साल हो गए, 50 कुड़ियां मेरी वर्कशॉप च आंदियां, 23-24 कुड़ियां यूथ फेस्टिवल च पार्टिसिपेट करदियां, लेकिन उन्हां 50 दियां 50 नूं उड़ना किवें है ये मैं सिखाउंदी हां, उत्थों मतलब बहुत छोटे घर दी कुड़ियां उत्थे पढ़दी जिन्हां दे पेरेंट्स कोल इन्नी हिम्मत नहीं है पढ़न पढ़ाउण दी कुड़ियां नूं, किसे दे मम्मी फड़ी लाउंदे ने, किसे दे डैडी रेड़ी लाउंदे ने, कोई बंदेदार नहीं, एदां दीआं कुड़ियां, पर सुपने वड्डे ने, मैं बस उन्हां दी अक्खां चों सुपने पढ़ लैंदी हां ते सुपने पढ़ के उन्हां नूं दसदी हां उड़ना कीवें, ते मेरियां बहुत सारियां बच्चियां कोई इंफोसिस च बनी हुई है, कोई किते बनी हुई है, कोई पुलिस च है, कोई किते है, ते मैनूं इन्नी खुशी हुंदी है ना उस कॉलेज काम करके, बस उत्थे मेरी रूह वसदी है, क्योंकि अजकल असीं उलझे इसे करके हैं भी राह दिसे नहीं साडे कोल हैगे, है ना, सही गाइडेंस है ना, जे तुहानूं एक सही समय ते एक सही गुरु मिले, चाहे वह डॉक्टर सतीश कुमार वर्मा के रूप च मिले जां बाद च डॉक्टर आत्मजीत के रूप च मिले, जिहदा करके तुहाडे जिहड़ा पैंडा बड़ा आसान हो गया जां मतलब तुसीं होर अपने आप ग्रो कर पाए, है ना, अपने गुरु दीआं सिख्यावां नूं मनना भी पैंदा, जे तुहानूं अपने गुरु ते भरोसा ही नहीं है, तुहानूं उहदे दसे राह ते यकीन ही नहीं है, फिर नहीं तुहानूं मंजिल मिलदी, हां बिल्कुल बिल्कुल, उहनां दा आशीर्वाद तां ही मिलदा है, जे ਤੁਸੀਂ ਉਹਨਾਂ ਨੂੰ ਉਹ ਤੁਹਾਨੂੰ ਇੱਕ ਕਹਿੰਦੇ ਸਮਰਪਿਤ ਹੋਣਾ ਪੈਂਦਾ ਵੀ 100% ਹੈ ਨਾ, ਤੁਸੀਂ ਇੱਕ ਕਹਿੰਦੇ ਆ ਉਹ ਇੱਕ ਕਹਿੰਦੇ ਤੁਸੀਂ ਦੋ ਕਰਕੇ ਵਿਖਾਉਂਦੇ ਹੋ, ਉਹ ਦੋ ਕਹਿੰਦੇ ਤੁਸੀਂ ਚਾਰ ਕਰਕੇ ਵਿਖਾਉਂਦੇ ਹੋ, ਤਾਂ ਹੀ ਤਾਂ ਡਾਕਟਰ ਆਤਮਜੀਤ ਅੱਜ ਸਿਰ ਤੇ ਹੱਥ ਰੱਖ ਕੇ ਕਹਿੰਦੇ ਨੇ ਕਿ ਪੁੱਤਰ ਤੁਸੀਂ ਤਾਂ ਮੈਥੋਂ ਅੱਗੇ ਨਿਕਲ ਗਈ, ਅੱਛਾ ਤੁਹਾਡਾ ਡਾਕਟਰ ਆਤਮਜੀਤ ਬਹੁਤ ਜ਼ਿਕਰ ਕਰਦੇ ਨੇ ਉਹਨਾਂ ਬਾਰੇ ਆਪਾਂ ਗੱਲਾਂ ਬਾਤ ਥੋੜੀਆਂ ਜੀਆਂ ਜ਼ਰੂਰ ਕਰਨੀ ਆ, ਕਿਉਂਕਿ ਮੈਂ ਕਈ ਵਾਰ ਸੁਣਿਆ ਸਾਹਮਣੇ ਬੈਠ ਕੇ ਵੀ ਉਹ ਕਹਿੰਦੇ ਹੁੰਦੇ ਕਿ ਮੈਂ ਜਿਹੜੀ ਸੰਗੀਤਾ ਗੁਪਤਾ ਮੇਰੀ ਗੋਦ ਲਈ ਧੀ ਆ, ਹੈ ਨਾ, ਤੇ ਫਿਰ ਇੱਕ ਨਾਟਕ ਦੀ ਗੱਲ ਦੱਸਦੇ ਜਿਹੜਾ ਤੱਤੀ ਤਵੀ ਦਾ ਕਹਿੰਦੇ ਮੈਂ ਉਹਨੂੰ ਗਿਫਟ ਦਿੱਤਾ ਮਤਲਬ ਦਿੱਤਾ ਸੀ, ਹੈ ਨਾ, ਵੀ ਤੋਹਫੇ ਦੇ ਰੂਪ 'ਚ ਦਿੱਤਾ ਕਰਕੇ, ਉਹ ਸੁਣਾਓ ਕੋਈ ਉਹਨਾਂ ਨਾਲ ਜੁੜੀਆਂ ਯਾਦਾਂ ਗੱਲਾਂ ਬਾਤਾਂ। ਮੈਂ ਤੁਹਾਨੂੰ ਦੱਸਿਆ ਨਾ ਜਿਵੇਂ ਪਹਿਲਾਂ ਉਹਨਾਂ ਨੇ ਮੇਰਾ ਇਮਤਿਹਾਨ ਲਿੱਤਾ ਜੀ,
ਮੈਨੂੰ ਪਰਤਿਆਇਆ ਮੈਂ ਕਿਹਾ ਕਿ ਡਾਕਟਰ ਆਤਮਜੀਤ ਤੁਸੀਂ ਇਹ ਸਮਝ ਲਓ ਵੀ ਤੁਹਾਡੇ ਇੱਕ ਗੋਡਫਾਦਰ ਹੁੰਦੇ ਨੇ, ਹਾਂਜੀ, ਬਸ ਉਹ ਗੋਡਫਾਦਰ ਹੀ ਨੇ, ਉਹ ਸਾਡੇ ਲਈ ਗੋਡ ਵੀ ਨੇ ਤੇ ਫਾਦਰ ਵੀ ਨੇ, ਉਹ ਗੋਡ ਪਲੱਸ ਫਾਦਰ ਕਰਕੇ ਉਹਨਾਂ ਦੀ ਸਾਡੀ ਜ਼ਿੰਦਗੀ 'ਚ ਇਹ ਅਹਿਮੀਅਤ ਹੈ। ਮੈਨੂੰ ਤੇ ਲਵਲੀ ਦੋਨਾਂ ਨੂੰ ਗਾਈਡ ਕਰਨ ਵਾਲੇ ਜੀ ਜੀ ਉਹੀ ਨੇ। ਜਦੋਂ ਔਖਾ ਵੇਲਾ ਆਇਆ ਤਾਂ ਮੈਂ ਉਹਨਾਂ ਕੋਲ ਗਈ ਕਿ ਮੈਨੂੰ ਕੋਈ ਧਾਰਮਿਕ ਨਾਟਕ ਚਾਹੀਦਾ ਹੈ। ਲੋਕ ਧਾਰਮਿਕ ਨਾਟਕ ਕਰ ਕਰਕੇ ਪੈਸੇ ਕਮਾ ਰਹੇ ਨੇ, ਮੈਂ ਥੀਏਟਰ ਤਾਂ ਕਰ ਰਹੀ ਹਾਂ ਪਰ ਮੇਰੇ ਕੋਲ ਪੈਸੇ ਨਹੀਂ ਆ ਰਹੇ, ਪੈਸਿਆਂ ਦੀ ਲੋੜ ਹੈ। ਉਹਨਾਂ ਨੇ ਕਿਹਾ ਬੇਟਾ ਮੈਂ ਕੋਈ ਪੰਗਾ ਨਹੀਂ ਲੈ ਸਕਦਾ ਜੀ। ਉਹ ਮੁਕੰਦਪੁਰ ਕਾਲਜ ਦੇ ਪ੍ਰਿੰਸੀਪਲ ਸੀਗੇ, ਕਹਿੰਦੇ ਇੱਥੇ ਆ ਜਾ, ਕੀ ਕਰਨਾ ਚਾਹੁੰਦੀ ਹੈ? ਮੈਂ ਕਿਹਾ ਕੋਈ ਗੁਰੂ ਅਰਜਨ ਦੇਵ ਜੀ ਤੇ ਗੁਰੂ ਗ੍ਰੰਥ ਸਾਹਿਬ ਤੇ ਕੁਛ ਐਸੀ ਰਚਨਾ ਆਪਾਂ ਰਚੀਏ। ਉਹਨਾਂ ਨੇ ਕਿਹਾ ਆ ਜਾ, ਮੈਂ ਤੈਨੂੰ ਕਿਤਾਬਾਂ ਦਿੰਦਾ, ਕਿਤਾਬਾਂ ਕੱਢ ਲੈ। ਉਹਨਾਂ ਨੇ ਮੈਨੂੰ ਪੜ੍ਹਾਇਆ, ਮੈਂ ਲਾਇਬ੍ਰੇਰੀ 'ਚ ਬੈਠੀ ਰਹਿੰਦੀ, ਕਿਤਾਬਾਂ ਜਿਹੜੀਆਂ ਕਹਿੰਦੇ ਉਹ ਕੱਢਦੀ, ਰੈਫਰੈਂਸਿਸ ਦਿੰਦੀ। ਉਹਨਾਂ ਨੇ ਆਪਣਾ ਖਰੜਾ ਬਣਾਉਣਾ ਸ਼ੁਰੂ ਕਰਤਾ। ਪਤਾ ਨਹੀਂ ਕਦ ਨਾਟਕ ਬਣ ਗਿਆ, ਉਹ ਨਾਟਕ ਬਣ ਕੇ ਮੇਰੇ ਸਾਹਮਣੇ ਆ ਗਿਆ। ਤੇ ਕਹਿੰਦੇ ਨੇ ਨਾ ਕਿ ਚੰਗੀ ਨੀਤ ਨਾਲ ਕੀਤਾ ਹੋਇਆ ਕੰਮ ਬਹੁਤ ਚੰਗਾ ਹੁੰਦਾ। ਦੇਖੋ ਉਸ ਨਾਟਕ ਨੂੰ ਦੇ ਥਰੂ ਡਾਕਟਰ ਆਤਮ ਜੀ ਨੂੰ ਸਾਹਿਤ ਅਕੈਡਮੀ ਅਵਾਰਡ। ਜਦੋਂ ਮੈਂ ਉਹਨਾਂ ਕੋਲ ਗਈ ਪਹਿਲੀ ਸੋਲੋ ਕਰਨ ਤੋਂ ਬਾਅਦ, ਜਦ ਮੈਂ ਨਵੀਂ ਨਵੀਂ ਜਾਣਦੀ ਸੀ, ਮੈਂ ਉਹਨਾਂ ਨੂੰ ਕਿਹਾ ਮੇਰੇ ਤੇ ਇੱਕ ਸੋਲੋ ਲਿਖਿਆ। ਉਹਨਾਂ ਨੇ ਕਿਹਾ ਚੱਲ ਆਪਣੀ ਜ਼ਿੰਦਗੀ ਬਾਰੇ ਦੱਸ। ਮੈਂ ਆਪਣੀ ਜ਼ਿੰਦਗੀ ਬਾਰੇ ਦੱਸਿਆ, ਉਹ ਬਹੁਤ ਰੋਏ। ਮੈਨੂੰ ਕਹਿੰਦਾ ਤਾਂ ਬਹੁਤ ਹਿੰਮਤ ਵਾਲੀ ਹੈ। ਮੈਂ ਕਿਹਾ ਜੇ ਹਿੰਮਤ ਕਰੇ ਬਿਨਾਂ ਕੋਈ ਚਾਰਾ ਹੀ ਨਹੀਂ। ਇਹ ਹਿੰਮਤ ਤਾਂ ਮੈਨੂੰ ਅੱਗੇ ਵਧਣ ਦੀ ਜਿਹੜੀ ਇੱਛਾ ਉਹਨੇ ਦਿੱਤੀ ਹੈ। ਤੇ ਉਹ ਕਹਿੰਦੇ ਕਿ ਇੱਦਾਂ ਕਰਦੇ ਹਾਂ ਵੀ ਫਿਰ ਤੇਰੀ ਲਾਈਫ ਇੰਟਰਸਟਿੰਗ ਹੈ ਲੇਕਿਨ ਸਟ੍ਰੇਟ ਲਾਈਨ ਬਣਦੀ ਹੈ, ਕੋਈ ਕੁੜੀ ਹੋਰ ਮਿਲ ਜੇ। ਜਸਪਾਲ ਦੇਵਲ ਨਾਲ ਨਾ ਮੇਰੀ ਨਵੀਂ ਨਵੀਂ ਦੋਸਤੀ ਹੋਈ ਸੀ ਇੰਡੀਅਨ ਥੀਏਟਰ 'ਚ। ਮੈਂ PhD ਕਰ ਰਹੀ ਸੀ ਕੁਮਾਰ ਵਰਮਾ ਦੇ ਅੰਡਰ ਤੇ ਮੈਂ ਹੋਸਟਲ 'ਚ ਰਹਿ ਰਹੀ ਸੀ ਪੰਜਾਬ ਯੂਨੀਵਰਸਿਟੀ ਦੇ। ਮੈਂ ਉਹਨੂੰ ਲੈ ਗਈ, ਉਹਨੇ ਆਪਣੀ ਲਾਈਫ ਸੁਣਾਈ, ਉਹਨੇ ਆਪਣਾ ਸੰਘਰਸ਼ ਸੁਣਾਇਆ। ਉਹ ਕਹਿੰਦੇ ਇਹ ਵੀ ਬਹੁਤ ਇੰਟਰਸਟਿੰਗ ਹੈ। ਕਹਿੰਦੇ ਚਲੋ ਦੋਨਾਂ ਦਾ ਬਣ ਗਿਆ। ਕਹਿੰਦੇ ਨਹੀਂ, ਗੱਲ ਤਾਂ ਟ੍ਰਾਇੰਗਲ ਨਾ ਬਣੂਗੀ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਹੋਰ ਨਹੀਂ ਸਾਡੇ ਕੋਲ ਹੁਣ ਕੁਛ ਹੈਗਾ। ਕਹਿੰਦੇ ਨਹੀਂ, ਮੈਨੂੰ 3-4 ਕੁੜੀਆਂ ਨਾਲ ਮੇਰਾ ਇੰਟਰੈਕਸ਼ਨ ਹੋਇਆ, ਉਹਨਾਂ ਦੀ ਲਾਈਫ ਬੜੀ ਇੰਟਰਸਟਿੰਗ ਹੈ। 3-4, 15-20, 50 ਕੁੜੀਆਂ ਦੀ ਉਹਨੇ ਇੰਟਰਵਿਊ ਕਰ ਲਈ ਤੇ ਬਸ ਇੱਕ ਖਰੜਾ ਬਣਨਾ ਸ਼ੁਰੂ ਹੋ ਗਿਆ। ਤੇ ਖਰੜਾ ਬਣਦੇ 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 ਇੱਕ ਨਾਟਕ ਆਇਆ, ਮੈਂ ਤਾਂ ਇੱਕ ਸਰੰਗੀ। ਮੈਂ ਤਾਂ ਇੱਕ ਸਰੰਗੀ, ਵਾਹ ਜੀ ਵਾਹ। ਔਰ ਡਾਕਟਰ ਆਤਮਜੀਤ ਨੂੰ ਮੈਂ ਤਾਂ ਇੱਕ ਸਰੰਗੀ ਹਾਂ ਲਈ ਸੰਗੀਤ ਨਾਟਕ ਅਕੈਡਮੀ ਨੈਸ਼ਨਲ ਅਵਾਰਡ ਮਿਲਿਆ। ਤੇ ਮੇਰੀ ਖੁਸ਼ਕਿਸਮਤੀ ਇਹ ਹੈ ਕਿ ਜਦੋਂ ਇੱਕ ਅਵਾਰਡੀ ਨੇ ਅਵਾਰਡ ਲੈਣ ਜਾਣਾ ਹੁੰਦਾ ਤਾਂ ਇੱਕ ਬੰਦਾ ਜਿਹੜਾ ਉਹਨਾਂ ਦੇ ਸਭ ਤੋਂ ਨੇੜੇ ਦਾ, ਲੋਕ ਅਕਸਰ ਆਪਣੇ ਧੀਆਂ ਪੁੱਤਾਂ ਨੂੰ ਲੈ ਕੇ ਜਾਂਦੇ, ਉਹਨਾਂ ਨੂੰ ਐਸਕੌਟ ਕਰਨਾ ਹੁੰਦਾ। ਜਦੋਂ ਸਟੇਜ ਤੇ ਅਵਾਰਡ ਲੈਣ ਗਏ ਤਾਂ ਐਸਕੌਟੀ ਮੈਂ ਸੀ। ਮੈਂ ਉਹਨਾਂ ਨੂੰ ਮੰਚ ਤੱਕ ਲੈ ਕੇ ਗਈ, ਉਹਨਾਂ ਨੂੰ ਅਵਾਰਡ ਮਿਲਿਆ। ਸੋ ਸਾਡੀਆਂ ਉਹ, ਅਸੀਂ ਉਹਨਾਂ ਨੂੰ ਆਪਣਾ ਗੁੱਡ ਲੱਕ ਚਾਰਮ ਕਹਿੰਦੇ ਹਾਂ। ਤੇ ਉਹ ਸਾਨੂੰ ਇੰਨਾ ਪਿਆਰ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ 'ਚ ਸਾਡੀ ਵੀ ਕੰਟਰੀਬਿਊਸ਼ਨ ਹੈ। ਦੋ ਨਾਟਕ ਮੈਂ ਜ਼ਿੱਦ ਕਰਕੇ ਉਹਨਾਂ ਤੋਂ ਲਿਖਵਾਏ ਤੇ ਦੋਨਾਂ ਨੂੰ ਰੱਬ ਦੀ ਦਇਆ ਨਾਲ ਅਵਾਰਡ ਮਿਲਿਆ। ਪਰ ਦੇਖੋ ਮਿਹਨਤ ਕਿੰਨੀ ਕਰੀ, ਹਨਾ। ਇਹ ਤਾਂ ਨਹੀਂ ਵੀ ਤੁਸੀਂ ਸ਼ਾਮ ਨੂੰ ਕਿਹਾ ਤਾਂ ਸਵੇਰੇ ਲਿਖ ਕੇ ਦਿੱਤਾ। ਨਹੀਂ ਨਹੀਂ ਨਹੀਂ, ਜਦੋਂ ਹਨਾ, ਜਦੋਂ ਜੇ ਤੁਸੀਂ ਆਪਣੀ ਸਟੋਰੀ ਸੁਣਾਈ, ਹਨਾ, ਤਾਂ ਕਹਿ ਸਕਦੇ ਸੀ ਵੀ ਚੱਲ ਇੱਥੇ ਆਪਾਂ ਲਿਖ ਦਿੰਦੇ ਹਾਂ ਜਾਂ ਹਨਾ ਮੈਡਮ ਦਿਓਲ ਦੀ ਸਟੋਰੀ ਸੁਣਾਈ, ਮਤਲਬ। ਪਰ ਉਹਨਾਂ ਕਿ ਨਹੀਂ, 50 ਕੁੜੀਆਂ ਦੇ ਇੰਟਰਵਿਊ ਕਰਨ ਵਿੱਚ 1.5 ਸਾਲ ਲੱਗਿਆ। ਪ੍ਰੋਸੈਸ ਸੀ 1.5 ਸਾਲ ਦਾ, ਉਹ ਸਾਰੇ ਪ੍ਰੋਸੈਸ 'ਚ ਸੀਨ ਡਿਸਕਸ ਕੀਤੀ। ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਫਿਰ, ਹਨਾ, ਜੇ ਅੱਛੀ ਚੀਜ਼ ਨਿਕਲਣੀ ਤਾਂ। ਐਕਚੁਅਲੀ ਫਿਰ ਜਦੋਂ ਇਹਦੇ ਸ਼ੋਜ਼ ਹੋਏ ਤਾਂ ਬਹੁਤ ਬਵਾਲ ਹੋਇਆ, ਬਹੁਤ ਹੱਲਾ ਹੋਇਆ ਕਿ ਤਾਂ ਬਹੁਤ ਬੋਲਡ ਹੈ ਤਾਂ ਬਹੁਤ ਕੰਟਰੋਵਰਸ਼ੀਅਲ ਹੈ, ਕਿਉਂਕਿ ਉਹਨਾਂ ਨੇ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਗੱਲਾਂ ਜਾਂ ਬਹੁਤ ਸਾਰੇ ਐਸੇ ਬੰਦੇ ਜਿਨ੍ਹਾਂ ਨੇ ਰੋਲ ਪਲੇ ਕੀਤਾ ਸਾਡੀ ਲਾਈਫ, ਚਾਹੇ ਨੈਗੇਟਿਵ ਜਾਂ ਪੋਜ਼ਿਟਿਵ, ਉਹਨਾਂ ਦਾ ਕੱਚਾ ਚਿੱਠਾ ਸਾਹਮਣੇ ਆ ਗਿਆ। ਲੋਕਾਂ ਨੂੰ ਲੱਗਿਆ ਕਿ ਨਹੀਂ ਨਹੀਂ ਇਹੋ ਜਿਹੀਆਂ ਗੱਲਾਂ ਮੰਚ 'ਤੇ ਨਹੀਂ ਕਰਨੀਆਂ। ਕਿਉਂ ਬਈ, ਜਦੋਂ ਜ਼ਿੰਦਗੀ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਤੇ ਮੰਚ 'ਤੇ ਕਿਉਂ ਨਹੀਂ ਕਰਨੀਆਂ ਚਾਹੀਦੀਆਂ? ਬਿਲਕੁਲ, ਜ਼ਿੰਦਗੀ ਦੇ ਸੱਚ ਨਾਲ ਰੂਬਰੂ ਹੋਣਾ ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਤੇ ਉਹੀ ਉਸ ਨਾਟਕ ਦੀ ਤਾਕਤ ਵੀ ਸੀ ਜੀ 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 ਕਿ ਸੱਚ ਦਾ ਉਹ ਸਭ ਤੋਂ ਖੂਬਸੂਰਤ ਗੱਲ ਇਹ ਸੀ ਕਿ ਨਾਟਕ ਪਿੱਛੇ ਨੂੰ ਜਾਂਦਾ ਸੀ। ਨਾਟਕ ਦੇ ਪਹਿਲੇ ਸੀਨ 'ਚ ਅਸੀਂ 55 ਸਾਲ ਦੀ ਹਾਂ ਤੇ 10ਵੇਂ ਸੀਨ 'ਚ ਅਸੀਂ 12-12 ਸਾਲ ਦੀ। ਅੱਛਾ, ਉਹ ਕਹਿੰਦੇ ਸੀ ਕਿ ਔਰਤ ਵੀ ਹਰ ਸੀਨ ਬਾਅਦ ਮੈਂ ਸਾਨੂੰ ਆਪਣਾ ਗੈਟਅਪ, ਜੁਐਲਰੀ ਤੇ ਕੱਪੜੇ ਚੇਂਜ ਕਰਨੇ ਪੈਂਦੇ ਸੀ ਤੇ ਆਪਣੇ ਆਪਣਾ ਮੈਨਰਿਜ਼ਮ ਉਸ ਉਮਰ ਦਾ ਰੱਖਣਾ ਪੈਂਦਾ ਸੀ। ਹੁਣ ਮੈਂ 35 ਦੀ ਹਾਂ, ਹੁਣ ਮੈਂ 25 ਦੀ ਹਾਂ, ਹੁਣ ਮੈਂ 20 ਦੀ ਹੋ ਗਈ, ਹੁਣ ਮੈਂ ਟੀਨੇਜਰ ਹੈ, ਹੁਣ ਮੈਂ ਛੋਟੀ ਬੱਚੀ ਹਾਂ। ਤਾਂ ਅਦਾਕਾਰ ਲਈ ਵੀ ਇੱਕ ਚੈਲੰਜ ਸੀ ਪਰ ਬਹੁਤ ਕਮਾਲ ਦਾ ਚੈਲੰਜ, ਬਹੁਤ ਮਜ਼ਾ ਆਇਆ। ਅਸੀਂ ਪੂਰੇ ਹਿੰਦੁਸਤਾਨ 'ਚ ਉਹਦੇ ਸ਼ੋਜ਼ ਕੀਤੇ, ਬੰਬਈ, ਪੂਨਾ ਤੋਂ ਲੈ ਕੇ, ਕੋਈ ਜਗ੍ਹਾ ਨਹੀਂ ਛੱਡੀ ਦਿੱਲੀ ਤੋਂ ਲੈ ਕੇ, ਤੇ ਬਹੁਤ ਮਜ਼ਾ ਆਇਆ। ਤੇ ਹੁਣ ਤੱਕ ਨਾ ਗੁਰਦੇਵ, ਜਿੰਨੇ ਵੀ ਮੇਰੇ ਚੈਲੰਜਿੰਗ ਰੋਲ ਹੈ ਥੀਏਟਰ 'ਚ, ਡਿਪਾਰਟਮੈਂਟ 'ਚ ਪਾਸ ਆਊਟ ਹੋਣ ਤੋਂ ਬਾਅਦ, ਪਟਿਆਲਾ ਛੱਡਣ ਤੋਂ ਬਾਅਦ, ਉਹ ਸਾਰਾ ਕੰਮ ਮੈਂ ਉਹਨਾਂ ਨਾਲ ਕੀਤਾ। ਉਹਨਾਂ ਨੇ ਜਦੋਂ ਵੀ ਨਾਟਕ ਰਚਿਆ ਤਾਂ ਮੇਰੇ ਲਈ ਉਹਨਾਂ ਨੇ ਇੱਕ ਵੱਖਰਾ ਕਿਰਦਾਰ ਲਿਖਿਆ ਮੈਨੂੰ ਦੇਖਦੇ ਹੋਏ।
ਐਜ਼ ਐਨ ਐਕਟਰਸ ਉਹਨਾਂ ਨੇ ਮੈਨੂੰ ਇੰਨੀ ਰਿਸਪੈਕਟ ਦਿੱਤੀ ਹੈ ਕਿ ਮੈਨੂੰ ਲੱਗਦਾ ਹੁੰਦਾ ਕਿ ਯੈਸ ਆਈ ਐਮ ਸਮਥਿੰਗ, ਮੈਂ ਹੈਗੀ ਹਾਂ ਕੁਛ, ਮੇਰੇ ਅੰਦਰ ਕਲਾ ਹੈਗੀ ਹੈ। ਇਹ ਅਹਿਸਾਸ ਮੈਨੂੰ ਉਹਨਾਂ ਦੇ ਨਾਟਕਾਂ ਨਾਲ ਹੀ ਮਿਲਿਆ। ਚਾਹੇ ਪੰਚ ਨਾਦ ਦੇ ਪਾਣੀ 'ਚ ਮੈਂ ਇੱਕ ਮਰਾਸੀ ਦਾ ਰੋਲ ਕੀਤਾ, ਉਹ ਮੇਲਸ ਵਾਸਤੇ ਲਿਖਿਆ ਸੀ। ਮੈਂ ਕਿਹਾ ਕਿਉਂ, ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਰੋਲ ਮੇਲ ਕਰ ਸਕਦੇ ਹੋ? ਮੈਂ ਇੱਕ ਕੁੜੀ ਨੂੰ ਹੋਰ ਲਿਆਂਦਾ ਸੀ, ਦੋਨਾਂ ਨੇ ਤਿਆਰ ਕੀਤਾ, ਅਸੀਂ ਦੋਨੋਂ ਮਰਾਸੀ ਬਣ ਗਈਆਂ। ਅਸੀਂ ਸੂਤਰਧਾਰ ਬਣ ਕੇ ਸਾਰਾ ਪਲੇ ਸੁਣਾਇਆ, ਪੰਚ ਨਾਦ ਦਾ ਪਾਣੀ ਅਸੀਂ ਬੰਦਿਆਂ ਨੂੰ ਮਾਤ ਪਾਤੀ। ਤੁਸੀਂ ਦੇਖੋ ਲੋਕਡਾਊਨ ਚ ਲੋਕ ਵਿਹਲੇ ਬਹਿ ਕੇ ਰੋਂਦੇ ਰਹੇ, ਮੇਰੇ ਵਰਗੀ ਕੁੜੀ ਵੀ ਘਬਰਾ ਗਈ ਯਾਰ ਕੀ ਕਰੀਏ, ਲੋਕ ਨੀ ਹੈਗੇ। ਡਾਕਟਰ ਆਤਮ ਜੀ ਨੇ ਲੋਕਡਾਊਨ ਚ 14 ਕਿਤਾਬਾਂ ਲਿਖੀ, ਕੁਛ ਕਿਤਾਬਾਂ ਦਾ ਸੰਪਾਦਨ ਕੀਤਾ, ਕੁਛ ਚੀਜ਼ਾਂ ਕੰਪਾਈਲ ਕੀਤੀਆਂ, ਕੁਛ ਨਵੇਂ ਨਾਟਕ ਲਿਖੇ। ਵੀ ਆਰਟਿਸਟ ਜਿਹੜਾ ਉਹ ਕਦੀ ਨਹੀਂ ਵਿਹਲਾ ਬੈਠਦਾ, ਕਹਿੰਦੇ ਬਹੁਤ એનર્ਜੀ ਉਹਨਾਂ ਚ, ਬਹੁਤ એનર્ਜੀ ਹੈ। ਉਹ ਇੱਕ ਇਨਸਪੀਰੇਸ਼ਨ ਨੇ ਆਪਣੇ ਆਪ ਚ, ਇੱਕ ਇੰਸਟੀਟਿਊਸ਼ਨ ਨੇ, ਉਹਨੂੰ ਇਨਸਪਾਇਰ ਕਰਦੇ ਨੇ। ਉਹਨਾਂ ਨੂੰ ਦੇਖ ਕੇ ਤੁਹਾਡੇ ਮਨ ਚ ਇਹ ਲਗਨ ਪੈਦਾ ਹੁੰਦੀ ਕਿ ਯਾਰ ਮੈਂ ਵੀ ਕੁਛ ਕਰਨਾ। ਏਜ ਯਾਰ ਸਿਰਫ ਨੰਬਰ ਹੁੰਦਾ, ਏਜ ਦਾ ਕੰਮ ਤੇ એનર્ਜੀ ਤੇ ਤਾਕਤ ਨਾਲ ਕੋਈ ਸੰਬੰਧ ਨਹੀਂ। ਬਸ ਤੁਹਾਡੇ ਸਰਾਊਂਡ ਜਦੋਂ ਇਹੋ ਜਿਹੇ ਲੋਕ ਹੁੰਦੇ ਆ, ਤੁਸੀਂ ਕਿਵੇਂ ਢਿੱਲੇ ਹੋ ਸਕਦੇ? ਨਹੀਂ ਤੇ ਬਿਲਕੁਲ ਬਿਲਕੁਲ। ਹੁਣ ਕਿਸੇ ਨੂੰ ਪੁੱਛੋ ਅੱਜ ਕੱਲ ਨੌਜਵਾਨ ਨੂੰ, ਬੇਟਾ ਕੀ ਹਾਲ? ਹਾਂਜੀ ਠੀਕ ਹੈ, ਕੀ ਕਰਨਾ? ਦੇਖ ਲੈਂਗੇ। ਹਾਂਜੀ ਬਤਾਓ ਕੀ ਕਰੇ? ਅਰੇ ਪਹਿਲਾਂ ਆਵਾਜ਼ ਦਮ ਤੇ ਬੋਲ ਤਾਂ ਸਹੀ, ਕਿਵੇਂ ਮਰੇ ਪਏ, ਕਿਵੇਂ ਮਰੇ ਪਏ ਬਾਈ, ਆਵਾਜ਼ ਕੱਢ। ਹਾਂ ਬਿਲਕੁਲ। ਮੈਂ ਕਹਿੰਦੀ ਉਮਰ ਕੀ ਆ? ਮੈਂ 19। ਮੈਂ ਕਿਹਾ ਲੱਗਦਾ ਤਾਂ ਨਹੀਂ, ਆਪਣੇ ਇਰਾਦਿਆਂ ਤੇ, ਆਪਣੇ ਕੰਮ ਤੇ। ਉਹ ਵੀ ਤੁਹਾਨੂੰ ਤਾਕਤ ਦਿੰਦਾ ਕਿ ਮੈਂ ਕਰ ਸਕਦੀ ਹਾਂ। 50% ਜਦੋਂ ਤੁਸੀਂ ਇਹ ਕਹਿਤਾ ਨਾ ਗੁਰਦੇਵ ਕਿ ਯੈਸ ਆਈ ਕੈਨ ਡੂ ਇਟ, 50% ਹੋ ਗਿਆ। ਹੋ ਗਿਆ, ਬਿਲਕੁਲ ਬਿਲਕੁਲ। 25 ਤੁਹਾਡੇ ਐਫਰਟ ਨੇ, 25 ਤੁਸੀਂ 25 ਦੇ ਕੰਪਲੀਸ਼ਨ ਤੇ ਪਹੁੰਚ ਜਾਓ। ਬਹੁਤ ਖੂਬਸੂਰਤ ਗੱਲਾਂ ਹਨ। ਚਲੋ ਗੱਲਾਂ ਬਾਤਾਂ ਭਾਵੇਂ ਆਪਾਂ ਜਿੰਨਾ ਚਿਰ ਮਰਜ਼ੀ ਲੰਬੀ ਕਰ ਸਕਦੇ, ਕਿਉਂਕਿ ਮਤਲਬ ਵਿਸ਼ੇ ਇੱਦਾਂ ਦੇ ਨੇ, ਗੱਲਾਂ ਇੱਦਾਂ ਦੇ ਨੇ, ਮਤਲਬ ਆਪਸ ਚ ਹਨਾ। ਪਰ ਇਹ ਵੀ ਆਪਾਂ ਸਮੇਟਣਾ ਵੀ ਪ੍ਰੋਗਰਾਮ ਨੂੰ। ਅੱਛਾ ਇੱਕ ਸਵਾਲ ਅਕੈਡਮੀ ਨੂੰ ਲੈ ਕੇ ਹਨਾ, ਤੁਸੀਂ ਕਦੋਂ ਖੁੱਲੀ, ਕਿਵੇਂ, 10 ਸਾਲਾਂ ਦਾ ਤਜਰਬਾ ਰਿਹਾ ਹਨਾ ਹੁਣ ਤੱਕ? ਵੈਸੇ ਤੁਸੀਂ ਦੱਸਿਆ ਤੁਸੀਂ ਵੀ 100-105 ਬੱਚੇ ਪੜ੍ਹਾਏ ਨੇ, ਖਾਨਦਾਨੀ ਟੀਚਰਸ ਦਾ ਤੇ ਮੇਰੇ ਪੜਦਾਦਾ ਜੀ, ਦਾਦਾ ਜੀ, ਫਾਦਰ ਸਾਹਿਬ, ਮਦਰ, ਮੈਂ ਸੋਚਿਆ ਮੈਂ ਨਹੀਂ ਪੜਾਉਂਗੀ। ਪਰ ਮੈਂ ਚਾਹੇ ਮੈਂ ਰਵਾਇਤੀ ਪੜ੍ਹਾਈ ਨਹੀਂ ਪੜ੍ਹਾ ਰਹੀ, ਪਰ ਟੀਚ ਤਾਂ ਕਰ ਹੀ ਰਹੀ ਹਾਂ, ਕਿਸੇ ਵੀ ਤਰੀਕੇ ਨਾਲ ਟੀਚ ਤਾਂ ਕਰ ਹੀ ਰਹੀ ਹਾਂ। ਮੈਂ ਕਦੇ ਵੀ ਜ਼ਿੰਦਗੀ 'ਚ ਇਹ ਸੋਚਿਆ ਨਹੀਂ ਸੀ ਕਿ ਮੈਂ ਆਪਣੀ ਕਲਾ ਦੇ ਪੈਸੇ ਲਊਂਗੀ, ਮੈਂ ਪੈਸੇ ਲੈ ਕੇ ਪੜ੍ਹਾਉਂਗੀ ਜਾਂ ਸਿਖਾਉਂਗੀ। ਪਰ ਵਕਤਾਂ ਨੇ ਤੇ ਲੋਕਾਂ ਨੇ ਬੇਕਦਰੀ ਇੰਨੀ ਕੀਤੀ ਕਿ ਜਦੋਂ ਮੈਂ ਉਹਦਾ ਮੁੱਲ ਪਾਇਆ ਤਾਂ ਮੁੱਲ ਪੈਣ ਲੱਗਿਆ, ਤੇ ਮੁੱਲ ਪੈਂਦਾ ਪੈਂਦਾ ਮੈਨੂੰ ਉਹਦਾ ਇੰਨਾ ਮੁੱਲ ਕਰਨਾ ਪਿਆ ਕਿ ਫਿਰ ਉਹਨਾਂ ਨੂੰ ਲੱਗਿਆ ਕਿ ਨਹੀਂ ਇਹ ਪ੍ਰੀਸ਼ੀਅਸ ਹੈ। ਫਿਰ ਲੋਕਾਂ ਨੇ ਪੈਸੇ ਵੀ ਦਿੱਤੇ, ਕਲਾ ਵੀ ਸਿੱਖੀ, ਮੁੱਲ ਵੀ ਪਾਇਆ, ਤੇ ਮੈਨੂੰ ਸੈਲਫ ਡਿਪੈਂਡੈਂਟ ਵੀ ਕਰਤਾ। ਸੋ ਇਸ ਤਰ੍ਹਾਂ ਦੀਆਂ ਖੱਟੀਆਂ ਮਿੱਠੀਆਂ ਯਾਦਾਂ, ਰਗੜਾ ਖਾ ਖਾ ਕਹਿੰਦੇ ਵੀ ਹੀਰਾ ਬਣਦਾ ਹਨਾ, ਵੀ ਉਹ ਗੱਲ ਵਿੱਚੋਂ ਚੀਜ਼ਾਂ ਚੋਂ ਨਿਕਲ ਕੇ ਫਿਰ ਜਦ ਤੱਕ ਤੁਹਾਨੂੰ ਅੱਗੋਂ ਕੋਈ ਅਗੇਂਸਟ ਚੀਜ਼ਾਂ ਨਹੀਂ ਮਿਲਦੀਆਂ, ਫਿਰ ਤਦ ਤੱਕ ਤੁਸੀਂ ਵੀ ਸ਼ਾਰਪ ਨਹੀਂ ਨਾ ਹੁੰਦੇ। ਫਿਰ ਮੇਰਾ ਇਹ ਮੰਨਣਾ ਗੁਰਦੇਵ ਕਿ ਜ਼ਿੰਦਗੀ 'ਚ ਨਾ ਤੁਸੀਂ ਜਦੋਂ 20 ਦੇ ਹੁੰਦੇ ਹੋ ਨਜ਼ਰੀਆ ਹੋਰ ਹੁੰਦਾ, ਹਰ 5 ਸਾਲ ਬਾਅਦ ਤੁਹਾਡਾ ਥਾਟ ਪ੍ਰੋਸੈਸ ਬਦਲਦਾ। ਬਿਲਕੁਲ ਸਹੀ। ਜ਼ਿੰਦਗੀ ਦੇ ਤਜਰਬੇ ਤੁਹਾਨੂੰ ਇੱਕ ਬਿਹਤਰ ਨਜ਼ਰੀਆ ਦਿੰਦੇ ਨੇ, ਇੱਕ ਬਿਹਤਰ ਇਨਸਾਨ ਬਣਾਉਂਦੇ ਨੇ, ਤੁਹਾਨੂੰ ਸੇਧ ਦਿੰਦੇ ਨੇ, ਸੇਧ ਦਿੰਦੇ ਨੇ, ਸੇਧ ਕਿ ਕੀ ਕਰਨਾ, ਕਿਵੇਂ ਕਰਨਾ, ਔਰ ਤੁਸੀਂ ਇਹ ਜਾਣ ਜਾਂਦੇ ਹੋ ਕਿ ਇਹ ਕੰਮ ਕਰਨ ਦੇ ਕੀ ਨਤੀਜੇ ਹੋਣਗੇ, ਤੇ ਤੁਸੀਂ ਆਪਣੇ ਆਪ ਨੂੰ ਤਿਆਰ ਕਰਦੇ ਹੋ ਕਿ ਕੌਨਸੀਕੁਐਂਸਿਸ ਇਹ ਹੋਣਗੇ, ਹਾਸਲ ਇਹ ਹੋਣਾ, ਤੇ ਆਪਣੇ ਆਪ ਨੂੰ ਤਿਆਰ ਕਰ ਲਵੇ ਕਿ ਆਈ ਐਮ ਰੈਡੀ ਫੋਰ ਦੈਟ ਫੋਰ ਦਿਸ, ਬਸ ਬਦਲਾਵ ਆ ਰਿਹਾ ਸੀ ਤਾਂ ਜੀ ਆਇਆਂ ਨੂੰ ਫਿਲਮ ਬਣ ਲੱਗੀ ਸੀ, ਉਸ ਵਿੱਚ ਮੇਰਾ ਬਹੁਤ ਵਧੀਆ ਰੋਲ ਸੀ। ਪਰ ਉਹਨਾਂ ਦਿਨਾਂ ਵਿੱਚ ਮੈਂ ਨੌਕਰੀ ਕਰ ਰਹੀ ਸੀ ਕਿਉਂਕਿ ਟਫ ਟਾਈਮ ਚੱਲ ਰਹੇ ਸੀ ਥੀਏਟਰ 'ਚ, ਕੰਮ ਬਹੁਤਾ ਹੈ ਨਹੀਂ ਸੀ, ਇਸ ਲਈ ਨੌਕਰੀ ਕਰਨੀ ਪੈ ਗਈ ਸੀ। ਡਾਕਟਰ ਆਤਮਜੀਤ ਨੇ ਗਾਈਡ ਕੀਤਾ ਸੀ ਕਿ ਕਰ ਨੌਕਰੀ 6 ਮਹੀਨੇ ਸਾਲ, ਮੈਂ ਨੌਕਰੀ ਕਰ ਰਹੀ ਸੀ, ਨੌਕਰੀ ਤੋਂ ਛੁੱਟੀ ਨਹੀਂ ਮਿਲੀ, ਮਨਮੋਹਨ ਸਿੰਘ ਜੀ ਨੂੰ ਮੈਨੂੰ ਮਨਾ ਕਰਨਾ ਪੈ ਗਿਆ। ਫਿਰ
2001 ਦੀ ਗੱਲ ਹੈ 2013 ਵਿੱਚ ਆ ਗਏ ਮੁੰਡੇ ਯੂਕੇ ਦੇ ਉਹਨਾਂ ਨੇ ਫਿਲਮ ਬਣਾਈ ਤੇ ਮੈਨੂੰ ਮੈਂ ਉਦੋਂ ਮੈਂ ਫ੍ਰੀ ਸੀ ਕਹਿੰਦੇ ਆ ਜਾ ਰਾਣਾ ਰਣਵੀਰ ਦੀ ਵਾਈਫ ਦਾ ਮੈਨੂੰ ਰੋਲ ਮਿਲਿਆ ਮਿੱਠੂ ਭਾਬੀ ਦਾ ਹਾਂਜੀ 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 ਬਿਲਕੁਲ ਦੇਖਿਆ ਉੱਥੋਂ ਫਿਰ ਉਸ 2013-14 ਵਿੱਚ ਮੈਂ 3-4 ਫਿਲਮਾਂ ਕੀਤੀਆਂ ਕਬੱਡੀ ਇੱਕ ਮੁਹੱਬਤ ਯੇ ਫਿਰ ਮੈਨੂੰ ਫਿਰ ਮੇਰੇ ਅੰਦਰ ਸਕ੍ਰਿਪਟਸ ਲਿਖਣ ਦਾ ਜਨੂੰਨ ਆਇਆ ਮੈਂ ਬਹੁਤ ਸਾਰੀਆਂ ਸਕ੍ਰਿਪਟਸ ਰਚੀਆਂ ਸਿਨੇਮਾ ਵਾਸਤੇ ਓਕੇ ਮੈਂ ਉਹਨਾਂ ਨੂੰ ਕਿਉਂਕਿ ਆਪਾਂ ਥੀਏਟਰ ਤੋਂ ਪੜੇ ਹੋਏ ਹਾਂ ਹਰ ਇੱਕ ਬੰਦੇ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਮੈਂ ਜਿਹੜਾ ਸੋ ਕਾਲਡ ਸਿਨੇਮਾ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੀ ਮੇਰੀ ਮੇਰਾ ਨਜ਼ਰੀਆ ਕੁਛ ਅਲੱਗ ਸੀ ਮੈਂ ਕੁਛ ਅਲੱਗ ਲਿਖਿਆ ਬਹੁਤ ਜਗ੍ਹਾਵਾਂ ਤੇ ਪਿਚ ਕੀਤਾ ਫਿਰ ਕਮਰਸ਼ੀਅਲ ਸਿਨੇਮਾ ਨੂੰ ਵੀ ਪਿਚ ਕੀਤਾ ਕਮਰਸ਼ੀਅਲ ਫਿਲਮਾਂ ਵੀ ਲਿਖੀਆਂ ਪਰ ਫਿਲਮਾਂ ਫਲੋਰ ਤੇ ਪਹੁੰਚ ਕੇ ਵੀ ਅੱਗੇ ਨਾ ਵੱਧ ਸਕੀ ਜਿਸਨੇ ਮੇਰੇ ਦਿਲ ਨੂੰ ਤੋੜਤਾ ਫਿਰ ਮੈਨੂੰ ਲੱਗਿਆ ਕਿ ਮੈਂ ਉਹ ਕੰਮ ਕਰਨਾ ਜਿਸ 'ਚ ਮੇਰੇ ਕੋਲ ਅਥਾਰਟੀ ਹੋਵੇ ਫਿਰ ਮੈਂ ਆਪਣੀਆਂ ਬਹੁਤ ਸਾਰੀਆਂ ਕਹਾਣੀਆਂ ਨੂੰ ਨਾਟਕੀ ਰੂਪ ਦੇ ਕੇ ਉਹਨਾਂ ਨੂੰ ਮੰਚ ਤੇ ਉਤਾਰਨਾ ਸ਼ੁਰੂ ਕਰਤਾ ਲੋਕ ਕਹਿੰਦੇ ਨੇ ਕਿ ਮੇਰਾ ਨਾਟਕ ਨਾਟਕ ਤੋਂ ਕੁਛ ਉੱਤੇ ਤੇ ਫਿਲਮ ਦੇ ਕੁਛ ਨੇੜੇ ਹੁੰਦਾ ਹਾਂ ਬਿਲਕੁਲ ਮੈਂ ਇਹ ਕੋਸ਼ਿਸ਼ ਕਰਦੀ ਹਾਂ ਕਿ ਉਹ ਨੈਚੁਰਲ ਤਰੀਕੇ ਨਾਲ ਕੀਤਾ ਜਾਵੇ ਤੇ ਮੈਂ ਫਿਰ ਜਦੋਂ ਮੈਨੂੰ ਲੱਗਿਆ ਕਿ ਮੇਰੇ ਕੋਲ ਜਿੰਨੇ ਪੈਸੇ ਆ ਜਿੰਨੀ ਮੇਰੀ ਔਕਾਤ ਹੈ ਜਿੰਨੀ ਮੇਰੀ ਹਿੰਮਤ ਹੈ ਉਹਦੇ ਮੁਤਾਬਿਕ ਰੰਗ ਮੰਚ ਹੀ ਮੈਨੂੰ ਸੈਟੀਸਫੈਕਸ਼ਨ ਦੇ ਸਕਦਾ ਫਿਰ ਮੈਂ ਫਿਲਮਾਂ ਵੱਲੋਂ ਆਪਣਾ ਰੁੱਖ ਮੋੜ ਲਿਆ ਕਿਉਂਕਿ ਫਿਲਮਾਂ 'ਚ ਮੈਨੂੰ ਕੁਛ ਵੀ ਚੈਲੰਜ ਨਾ ਲੱਗਿਆ ਜਾਂ ਮੈਂ ਮਾਂ ਦਾ ਰੋਲ ਕਰ ਲਾਂ ਭੂਆ ਦਾ ਰੋਲ ਕਰ ਲਾਂ ਦੁੱਖ ਚੁਗਲੀਆਂ ਕਰ ਲਾਂ ਜਾਂ ਫਿਰ ਪੁੱਤ ਨੂੰ ਲੱਸੀ ਪਾਣੀ ਰੋਟੀ ਪਿਲਾ ਦਾਂ ਮੈਂ ਇਹ ਨਹੀਂ ਕਰਨਾ ਚਾਹੁੰਦੀ ਸੀ ਮੈਨੂੰ ਕੁਛ ਵੀ ਚੈਲੰਜ ਨਹੀਂ ਲੱਗਿਆ ਮੈਂ ਸਿਨੇਮਾ ਛੱਡਤਾ ਮੈਂ ਪੂਰਾ ਆਪਣੇ ਆਪ ਨੂੰ ਥੀਏਟਰ ਨਾਲ ਸਮਰਪਿਤ ਕਰਤਾ ਫਿਰ ਬਹੁਤ ਸਾਲਾਂ ਬਾਅਦ ਮੈਨੂੰ ਢਿੱਲੋਂ ਜੀ ਨਾਲ ਮੁਲਾਕਾਤ ਹੋਈ ਕਿਸੇ ਸਟੂਡੀਓ 'ਚ ਵਧਾਈਆਂ ਜੀ ਵਧਾਈਆਂ ਦੀ ਉਹ ਡਬਿੰਗ ਕਰਨ ਆਏ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਬਾਈ ਤੁਸੀਂ ਤਾਂ ਉੱਥੇ ਫਿਲਮਾਂ ਕਰਦੇ ਹੀ ਨਹੀਂ ਤੁਸੀਂ ਆਓ ਤੁਹਾਨੂੰ ਕੰਮ ਮੈਂ ਉਹਨਾਂ ਕਿਹਾ ਠੀਕ ਹੈ ਮੈਂ ਆਊਂਗੀ ਕਹਿੰਦੇ ਵਾਲ ਵਧਾ ਲਓ ਆਹ ਦੇਖੋ ਵਧੇ ਹੋਏ ਵਾਲ ਇਹ ਉਹਨਾਂ ਦੀ ਸਿੱਖਿਆ ਮੈਂ ਵਾਲ ਵਧਾ ਉਹਨਾਂ ਨੇ ਮੈਨੂੰ ਫਿਲਮ ਲਈ ਕਾਲ ਕਰ ਲਈ ਉਸ ਤੋਂ ਪਹਿਲਾਂ ਮੈਂ ਇੱਕ ਸ਼ਿਵਤਾਰ ਨਾਲ ਫਿਲਮ ਕੀਤੀ ਸੀ ਕਾਲਾ ਸ਼ਾਕੜਾ ਮਤਲਬ ਫਿਲਮ ਕੀਤੀ ਤੁਸੀਂ ਇੱਕ ਹਾਂ ਕਾਲਾ ਸ਼ਾਕੜਾ ਅੱਛੀ ਸੀ ਉਸ ਤੋਂ ਪਹਿਲਾਂ ਮੈਂ ਸ਼ਿਵਤਾਰ ਨਾਲ ਇੱਕ ਫਿਲਮ ਕਰ ਚੁੱਕੀ ਸੀ ਸੱਗੀ ਫੁੱਲ ਹਾਂਜੀ ਉਹਦੀ ਮੈਂ ਡਾਇਰੈਕਸ਼ਨ ਟੀਮ 'ਚ ਵੀ ਸੀ ਉਹ 'ਚ ਮੈਂ ਐਕਟ ਵੀ ਕੀਤਾ ਸੀ ਥੋੜ੍ਹੀ ਸਕ੍ਰਿਪਟ 'ਚ ਵੀ ਸਹਾਇਤਾ ਕੀਤੀ ਸੀ ਇੱਥੋਂ ਮੇਰੀ ਦੁਬਾਰਾ ਵਾਪਸੀ ਹੋਈ ਫਿਰ ਮੈਂ ਪਿਛਲੇ ਸਾਲ 5 ਫਿਲਮਾਂ ਕੀਤੀ ਕਾਕਾ ਜੀ ਡਾਕੋਂ ਦੇ ਮੁੰਡੇ 'ਚ ਇੱਕ ਸੀਨ ਸੀ ਛੋਟਾ ਜਿਹਾ ਹਾਂਜੀ ਇੱਦਾਂ ਦੀ ਕੁਛ ਫਿਲਮ ਕੀਤੀ ਇਸ ਸਾਲ ਵੀ ਮੈਂ 5 ਫਿਲਮਾਂ ਕੀਤੀਆਂ ਕਾਲਾ ਸ਼ਹਿਰ ਹੁਣ ਆਉਣ ਵਾਲੀ ਰਣਜੀਤ ਬਾਵਾ ਨਾਲ ਖਾਓ ਪੀਓ ਐਸ਼ ਕਰੋ ਦੀ ਮੰਮੀ ਦਾ ਰੋਲ ਕੀਤਾ ਅੱਛਾ ਜੀ ਕਰਨਜੀਤ ਅਨਮੋਲ ਦੀ ਮਾਂ ਦਾ ਰੋਲ ਕੀਤਾ 1921 ਚ ਰਿਲੀਜ਼ ਹੋ ਚੁੱਕੀ ਹੈ ਤੇ ਹੁਣੀ ਆਹ ਛੋਟਾ ਜਿਹਾ ਰੋਲ ਸੀਗਾ ਜਿੰਨੇ ਜੰਮੇ ਸਾਰੇ ਨਿਕੰਮੇ ਤੇ ਕਦੇ ਹਾਂ ਕਦੇ ਨਾ ਵਿੱਚ ਵੀ ਛੋਟਾ ਜਿਹਾ ਰੋਲ ਹੈਗਾ ਅੱਛਾ ਅੱਛਾ ਹਾਂ ਤੇ ਏਦਾਂ 4-5 ਫਿਲਮਾਂ ਜਿਹਨੇ ਜਿਹਨੇ ਬੁਲਾਇਆ ਜਾਂ ਜਿਹਨੇ ਬੁਲਾਇਆ ਜਾਂ ਜਿਹਨੂੰ ਲੱਗਿਆ ਜਿਹਨੇ ਮੈਨੂੰ ਦੇਖ ਲਿਆ ਮੈਂ ਚਲੀ ਗਈ ਵੀ ਕੰਮ ਕਦੀ ਲੋੜ ਨਹੀਂ ਵੀ ਮੰਗਣ ਦੀ ਵੀ ਕਰਨ ਦੀ ਵੀ ਭਾਈ ਮਾੜਾ ਧਿਆਨ ਰੱਖੋ ਜਿਵੇਂ ਅੱਜ ਕੱਲ੍ਹ ਚੱਲਦਾ ਨਾ ਡਾਇਰੈਕਟਰ ਨੂੰ ਫੋਨ ਕਰਕੇ ਕਿ ਬਾਈ ਜੀ ਕਦੋਂ ਕਰ ਰਹੇ ਪ੍ਰੋਜੈਕਟ ਹਾਂ ਜੀ ਕਰ ਰਹੇ ਹਾਂ ਜੀ ਬਾਈ ਜੀ ਮਾੜਾ ਜਿਹਾ ਧਿਆਨ ਰੱਖਿਓ ਜੀ ਆਹ ਕਰਿਓ ਜੀ ਕੁਛ ਨਹੀਂ ਹੈਨਾ ਵੀ ਆਪਣੇ ਆਪ 'ਚ ਅਪਰੋਚ ਕਰ ਰਿਹਾ ਤਾਂ ਠੀਕ ਕਰ ਲਿਆ ਗੁਰਦੇਵ ਹੁਣ ਮੈਂ ਫਿਰ ਤੋਂ ਸਿਨੇਮਾ ਵੱਲ ਵਧ ਰਹੀ ਹਾਂ ਮੈਂ ਕੁਛ ਐਸੀਆਂ ਸਕ੍ਰਿਪਟਸ ਲਿਖੀਆਂ ਜਿਹੜੀਆਂ ਚੈਲੰਜਿੰਗ ਹੈ ਮੈਂ ਪੰਜਾਬੀ 'ਚ ਪਿਚ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਪੰਜਾਬੀ 'ਚ ਗੱਲ ਬਣਗੀ ਠੀਕ ਹੈ ਨਹੀਂ ਤਾਂ ਮੈਂ ਹਿੰਦੀ 'ਚ ਪਿਚ ਕਰੂੰਗੀ ਇਸੇ ਕਰਕੇ ਮੇਰਾ ਸਫ਼ਰ ਜ਼ਰਾ ਮੁੰਬਈ ਵੱਲ ਨੂੰ ਮੈਂ ਥੋੜ੍ਹਾ ਕੂਚ ਕਰ ਰਹੀ ਹਾਂ ਤਾਂ ਕਿ ਉੱਥੇ ਮੈਂ ਆਪਣੀਆਂ ਸਕ੍ਰਿਪਟਸ ਨੂੰ ਪਿਚ ਕਰ ਸਕਾਂ ਤੇ ਨੈਸ਼ਨਲ ਟੀਵੀ 'ਤੇ ਵੀ ਲੱਗਦਾ ਮੈਂ ਥੋੜ੍ਹਾ ਬਹੁਤ ਆ ਸਕਦੀ ਹਾਂ ਜੀ ਪੰਜਾਬੀ 'ਤੇ ਮੈਂ ਆਲਰੇਡੀ ਕੰਮ ਕਰ ਰਹੀ ਹਾਂ ਉਹਦੀ ਲੈਂਗੁਏਜ ਐਕਸਪਰਟ ਹਾਂ ਮੈਂ ਪੰਜਾਬੀ 'ਚ ਉਹਨਾਂ ਦੇ ਸਾਰੇ ਡਾਇਲੋਗਸ ਚੈੱਕ ਕਰਦੀ ਹਾਂ ਉਹਨਾਂ ਦੀ ਲੈਂਗੁਏਜ ਦੇਖਦੀ ਹਾਂ ਉਹ ਕੰਮ ਮੇਰਾ ਨਾਲ ਨਾਲ ਚੱਲ ਰਿਹਾ ਔਨਲਾਈਨ ਹੀ ਹੁੰਦਾ ਸਾਰਾ ਕੰਮ ਤੇ ਇਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਫੈਲਾ ਕੀਤਾ ਥੋੜ੍ਹੀ ਦੇਰ ਲਈ ਸਟੂਡੀਓ ਨੂੰ ਬੰਦ ਕੀਤਾ ਬੰਦ ਕਰਕੇ ਹੁਣ ਤੁਸੀਂ ਬੰਬੇ ਜਾ ਰਹੇ ਜੀ ਉੱਥੇ ਜਾ ਕੇ ਥੋੜ੍ਹਾ ਸਮਾਂ ਚਲੋ ਸਾਡੀਆਂ ਸ਼ੁਭਕਾਮਨਾਵਾਂ ਸ਼ੁਕਰੀਆ ਤੁਸੀਂ ਵੈਸੇ ਬੁਲੰਦੀ ਤੇ ਹੋ ਪਰ ਚਲੋ ਹੋਰ ਤੁਹਾਡਾ ਜੀਕਰ ਦਾ ਵਿਸਥਾਰ ਕਰ ਲਓ ਤਾਂ ਕਰ ਲਓ ਮੈਂ ਚਾਹੁੰਦੀ ਹਾਂ ਕਿ ਮਰਨ ਤੋਂ ਪਹਿਲਾਂ ਮੈਂ ਪੰਜਾਬੀ ਸਿਨੇਮਾ 'ਚ 2-3 ਫਿਲਮਾਂ ਐਸੀਆਂ ਦੇ ਕੇ ਜਾਵਾਂ ਜਿਨ੍ਹਾਂ ਦਾ ਜ਼ਿਕਰ ਹੋਵੇ ਜਿਨ੍ਹਾਂ ਬਾਰੇ ਗੱਲਬਾਤ ਹੋਵੇ ਜਿਹੜਾ ਜਿਹਨੂੰ ਕਹਿੰਦੇ ਆ ਕਿ ਐਕਚੁਅਲੀ ਪੰਜਾਬੀ ਸਿਨੇਮਾ ਦਾ ਨੈਸ਼ਨਲ ਲੈਵਲ ਤੇ ਜ਼ਿਕਰ ਹੋਵੇ ਜਿਵੇਂ ਕਿ ਅੰਨੇ ਕੋੜੇ ਦੇ ਦਾਨ ਜਿਵੇਂ ਗੁਰਵਿੰਦਰ ਦੀਆਂ ਫਿਲਮਾਂ ਦਾ ਜ਼ਿਕਰ ਹੁੰਦਾ ਕੁਝ ਉਸੇ ਰਾਹ ਤੇ ਤੁਰ ਕੇ ਕੁਝ ਇਸ ਕਿਸਮ ਦੀ ਕਲਾਤਮਕ ਪੱਖ ਤੋਂ ਜਿਹਾ ਧਿਆਨ ਰੱਖ ਕੇ ਉਹ ਪੱਖ ਨੂੰ ਵੀ ਉਧਰ ਨੂੰ ਲੈ ਕੇ ਜਾਵਾਂ ਕਰਨਾ ਚਾਹੁੰਦੀ ਉਸ ਦੀ ਤਿਆਰੀ 'ਚ ਲੱਗੀ ਵਾਹ ਜੀ ਵਾਹ ਨਹੀਂ ਸਾਡੀਆਂ ਸ਼ੁਭ ਇਸ਼ਾਵਾਂ ਨੇ ਪਤਾ ਕਿ ਹੁਣ ਇੱਕ ਜਗ੍ਹਾ ਤੇ ਮੈਂ ਵੀ ਕਹਿ ਸਕਦਾ ਵੀ ਚਲੋ ਤੁਸੀਂ ਜੇ ਮੈਂ ਗੱਲ ਕਰ ਰਿਹਾ ਸੀ ਵੀ ਚਲੋ ਤੁਸੀਂ ਬੁਲੰਦੀ ਚੀਜ਼ ਦੇ ਵੀ ਚਲੋ ਠੀਕ ਇੰਨਾ ਬਹੁਤ ਪਰ ਜੇ ਤੁਹਾਡੇ ਤੁਸੀਂ ਆਪਣੇ ਗੁਰੂ ਜੀ ਦੀ ਗੱਲ ਸੁਣਾਈ ਵੀ ਉਹਨਾਂ ਨੇ 14 ਕਿਤਾਬਾਂ ਹੁਣ ਲਿਖਤੀਆਂ ਨੇ ਕਿ ਅੱਜ ਕਿੰਨੀ ਏਜ ਉਹਨਾਂ ਦੀ ਉਮਰ ਹਨਾ ਫਿਰ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਨਹੀਂ ਕਰੋ ਜੀ ਬਹੁਤ ਕਰਨ ਵਾਲਾ ਪਿਆ ਬੜਾ ਟਾਈਮ ਆ ਕਰਨਾ ਚਾਹੀਦਾ ਨਾਲੇ ਐਕਟਰ ਜਾਂ ਦਾ ਮਤਲਬ ਜੋ ਵੀ ਕਲਾਕਾਰ ਤਾਂ ਵੈਸੇ ਨਹੀਂ ਹਨਾ ਉਹ ਮਤਲਬ ਮਰ ਲੱਗ ਜਾਂਦਾ ਜਦੋਂ ਵੇਲ ਹੁੰਦੀ ਦੇਖੋ ਜੀ ਸੋ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਬਹੁਤ ਚੰਗਾ ਲੱਗਾ ਗੱਲਾਂ ਬਹੁਤ ਸਾਰੀਆਂ ਹੋ ਸਕਦੀਆਂ ਹੁਣ ਤੁਸੀਂ ਬੰਬੇ ਦਾ ਟੂਰ ਕਰਕੇ ਆਓ ਜੀ ਤੇ ਉਸ ਤੋਂ ਬਾਅਦ ਫਿਰ ਆਪਾਂ ਪਾਰਟ 2 ਕਰਾਂਗੇ ਇਸੇ ਚੈਨਲ ਤੇ ਡੈਫੀਨਿਟਲੀ ਹਨਾ ਹਾਂ ਸੋ ਦਿਲੋਂ ਧੰਨਵਾਦ ਤੁਹਾਡਾ ਥੈਂਕ ਯੂ ਜੀ ਦਰਸ਼ਕੋ ਇਹ ਸਨ ਮੈਡਮ ਸੰਗੀਤਾ ਗੁਪਤਾ ਜੀ